रेडियो चन परदेसी दे बहुत ही सूझवान स्रोत्यो श्री मुक्तसर साहिब की पवित्र धरती तो आप जी का स्वागत है। मैं हाँ तुहाड़ा दोस्त अते होस्ट प्रोफेसर मोहन सिंह। तुसी साडे प्रोग्राम वहिंदे दरिया नूं ढेर सारा प्यार दिंदे हो, बहुत बहुत धन्नवाद। मेरा यतन हुंदा है कि इस प्रोग्राम च उन्हां हस्तियां नाल गलबात होवे जिन्हां ने जीवन च कोई विलक्षण योगदान पाया होवे और साडे समाज नूं होर चंगेरा बनाउण लई यतन कीते होण। तुहानूं इह प्रोग्राम किहो जिहा लग्या, तुसीं अपनी राय सरदार दर्शन सिंह बसराओं जिन्हां दा फोन नंबर है 815-557-5991 जां सरदार सरवण सिंह टिवाणा जी जिन्हां दा फोन नंबर है 219-670-4579 जां मेरे वट्सएप नंबर ते 93-572-46-582। श्रोतियो, अज दे इस प्रोग्राम च मैं आप जी नाल एक अजिही हस्ती नाल जान पछाण करवाना चाहांगा जिन्हां ने विद्या दे खेतर च खास तौर ते लड़कियां दी विद्या दे खेतर च बहुत उग्गा योगदान पाया अते इस तों अलावा उन्हां ने पंजाब स्कूल सिक्ख्या बोर्ड बतौर चेयरपर्सन वजों काम किया ते उस विच भी बड़ा ही निग्गर काम किया उन्होंने। मेरी मुराद है डॉक्टर तजिंदर कौर धालीवाल जी। उन्हां दा नाम साढ़े इस इलाके च जाणिया पहचाणिया है अते वो गुरु नानक कॉलेज फॉर गर्ल्स दे प्रिंसीपल हन। पहला उन्होंने कुछ समा जो पंजाब एग्रीकल्चर यूनिवर्सिटी दा होम साइंस कॉलेज कौनी है उत्थे काम किया, उत्थे भी उन्होंने अपनियां पैड़ां छड़ियां अते गुरु नानक कॉलेज फॉर गर्ल्स नूं उस जमाने च ट्रेडिशनल जी पढ़ाई सी, इन्हां ने वो कोर्सेज लियांदे, वो योगदान पाया कि अज्ज उह कॉलेज साढ़े इस इलाके च बेहतरीन कॉलेजेस दे विच्चों है। साढ़े इलाके च जिन्हां लड़कियां ने चंगी एजुकेशन लैनी हुंदी सी वो जां तां फिरोजपुर जांदियां सी जां लुधियाणे जांदियां सी, पर मैडम जी दा इन्ना योगदान है कि इन्हां ने उस किस्म दी और उस तों भी वधिया एजुकेशन पिंड पिंड तक पहुँचा दित्ती। होस्टल है जिहड़ियां बच्चियां नहीं घर पहुँच सकदियां उन्हां लई बड़ा अच्छा होस्टल है और चंगे हत्थां दे विच होस्टल है अते जिहड़ियां बच्चियां ने घर जाणा हुंदा है उन्हां लई स्पैशल बसेस उन्हां ने लाईआं होईआं तां कि उह बच्चियां जिहड़ियां अप्रोच करन दे जिहड़ियां छोटियां बसां है जां थ्री व्हीलरस है उहदे च ना जाण, उहनां नूं किसी किस्म की परेशानी ना होवे। सो इस किस्म की एजुकेशन मैडम बच्चियां नूं प्रदान कर रहे हैं। तो मैं हुण चाहवांगा कि मैडम मंच ते आउण, स्रोतां दे रूबरू होण अते इस तों अलावा इस अगे आपां गलबात शुरू करिए। हाँ जी मैडम धालीवाल जी। सत श्री अकाल मोहनवीर जी। मैं रेडियो चन परदेसी का बहुत बहुत धन्नवाद करदी हां जिदे जरिए मैं स्रोतियां नूं अज मिलांगी ते मुक्तसर दी इस पवित्र धरती दे इलाका निवासियां वल्लों भी फतेह बुलांदी हां। वाहिगुरू जी का खालसा, वाहिगुरू जी की फतेह। जी फतेह जी। स्रोतियो, मैडम दा जो पिछोकड़ है वह भी पिंड दा है। एक पिंड चों उठ के इस मुकाम तक पहुँचना वाकई साढ़े प्रोग्राम के अनुसार वहिंदे दरिया वांग ही है। इन्हां दा पिंड मुक्तसर के नज़दीक वधाइयां है। इन्हां दे दादा जी हेडमास्टर रहे है और लायलपुर यूनिवर्सिटी दे पढ़े हुए सन। पिता जी ने एग्रीकल्चर डिपार्टमेंट सेवा की। मैडम का जन्म अमृतसर के नेड़े पिंड कोहाला चुगावा नेड़े
ਉੱਥੋਂ ਦਾ। ਸੋ ਇਹਨਾਂ ਦੇ ਮੈਡਮ ਤੁਹਾਡੀ ਸ਼ੁਰੂ ਹੋਈ ਸਰਵਿਸ ਹੋਮ ਸਾਇੰਸ ਕਾਲਜ? ਉਹ ਜੀ ਸਾਡੇ ਬਾਪੂ ਜੀ ਸਰਦਾਰ ਅਕਸ਼ਰ ਸਿੰਘ ਕਿਆ ਕਰਦੇ ਸਨ ਕਿ ਜਿਹਨਾਂ ਲੋਕਾਂ ਨੇ ਉੱਜੜ ਕੇ ਨੀ ਦੇਖਿਆ ਉਹਨਾਂ ਨੂੰ ਵਸਣਾ ਵੀ ਨੀ ਆਉਂਦਾ। ਤੇ ਇਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ, ਕਹਿੰਦੇ ਆ ਕਿ ਜਦੋਂ ਸਕੂਲ ਜਾਂਦੇ ਸੀ ਤਾਂ ਇਸ ਗੱਲ ਦੀ ਵੇਟ ਨਹੀਂ ਸੀ ਕਰਦੇ ਕਿ ਰੋਟੀ ਬਣੀ ਆ ਜਾਂ ਨਹੀਂ ਬਣੀ, ਛੱਲੀ ਖਾ ਕੇ ਵੀ ਸਕੂਲ ਚਲੀ ਜਾਇਆ ਕਰਦੇ ਸੀ। ਤੇ ਦਾਦੀ ਜੀ ਸਾਡੇ ਗੁਰੂ ਕਾ ਬਾਗ ਚ ਸ਼ਹੀਦ ਹੋਇਆ ਸੀ, ਉਹਨਾਂ ਦਾ ਸਾਰਾ ਵੱਡਾ ਵਡੇਰਿਆਂ ਦਾ ਪਰਿਵਾਰ। ਤੇ ਸ਼ਾਇਦ ਮੈਂ ਸੋਚਦੀ ਹਾਂ ਵੀ ਘਰ ਦੇ ਵਿੱਚੋਂ ਜਿਹੜੀ ਸੰਸਕਾਰਾਂ ਦੀ ਤੁਹਾਡੇ ਖੂਨ ਨੂੰ ਗੁੜਤੀ ਮਿਲਦੀ ਆ, ਉਸ ਤੋਂ ਵੱਡੀ ਕੋਈ ਗੁੜਤੀ ਹੁੰਦੀ ਨਹੀਂ ਜੀ। ਘਰ ਦੇ ਵਿੱਚ ਜਦ ਵੀ ਇਹ ਸੁਣਦੇ ਰਹੇ ਕਿ ਹਮੇਸ਼ਾ ਜਿਹੜਾ ਹੱਕ ਸੱਚ ਦੇ ਨਾਰੇ ਦੀ ਗੱਲ ਹੈ ਜਿਹੜੀ ਉਹ ਕੰਨਾਂ ਦੇ ਵਿੱਚ ਪਈ। ਤੇ ਛੋਟਾ ਬਚਪਨ ਤੋਂ ਹੀ, ਬਚਪਨ ਜਿਵੇਂ ਕਿ ਤੁਸੀਂ ਦੱਸਿਆ ਕਿ ਮੇਰਾ ਕੁਹਾਲੇ ਜਿੱਥੇ ਬਹੁਤ ਜ਼ਿਆਦਾ ਬਾਸਮਤੀ ਚਾਵਲ ਹੁੰਦੇ ਨੇ ਜਿਨ੍ਹਾਂ ਦੀ ਬੜੀ ਅੱਛੀ ਖੁਸ਼ਬੂ ਹੁੰਦੀ ਹੈ, ਉਸ ਇਲਾਕੇ ਚ ਮੇਰੇ ਨਾਨਕੇ ਸਨ। ਜਿਵੇਂ ਪਿੰਡਾਂ ਦਾ ਰਵਾਨਗੀ ਸੀ ਕਿ ਬਰਥ ਹੈ ਜਿਹੜਾ ਤੁਹਾਡਾ ਉਹ ਨਾਨਕੇ ਹੀ ਹੋਣਾ, ਜਿਸ ਤਰ੍ਹਾਂ ਤੈਅ ਹੁੰਦਾ ਹੈ। ਤੇ ਸੋ ਉਹ ਆਏ ਵੀ ਨਵੇਂ ਨਵੇਂ ਸਨ ਇੱਧਰ, 1947 ਦੇ ਵਿੱਚ ਜਦ ਉੱਜੜ ਕੇ ਆਏ, ਉਸ ਤੋਂ ਬਾਅਦ ਇੱਥੇ ਸੈਟਲ ਹੋ ਰਹੇ ਸੀ। ਤੇ ਬਰਥ ਫਿਰ ਮੇਰਾ ਹੈ ਜਿਹੜਾ ਜੀ ਉਹ ਕੁਹਾਲੇ ਦੇ ਵਿੱਚ ਹੋਇਆ। ਮੇਰੀ ਮਾਤਾ ਸਰਦਾਰਨੀ ਲਖਵਿੰਦਰ ਕੌਰ ਬੜੀ ਜ਼ਰੂਰਤ ਵਾਲੀ ਔਰਤ ਸੀ, 10 ਜਮਾਤਾਂ ਪੜ੍ਹੇ ਹੋਏ ਸੀ ਉਸ ਵੇਲੇ ਦੇ, ਔਰ ਮੇਰੇ ਦਾਦੀ ਜੀ ਚੰਗਾ ਪਾਠ ਪੂਜਾ ਹੈ ਜਿਹੜਾ ਪੜ੍ਹ ਕੇ ਗੁਟਕੇ ਤੋਂ ਕਰ ਸਕਦੇ ਸੀ, ਇੰਨੀ ਕੁ ਉਹਨਾਂ ਦੀ ਤਾਲੀਮ ਸੀ ਜੋ ਸੀ ਜੀ। ਜੀ ਤੁਹਾਡੀ ਜਿਹੜੀ ਸਕੂਲਿੰਗ ਮੈਡਮ ਪਿੰਡ ਚ ਹੋਈ ਫਿਰ? ਮੇਰੀ ਸਕੂਲਿੰਗ ਹੈ ਜਿਹੜੀ ਉਹ DAV ਸਕੂਲ ਮੁਕਤਸਰ ਦੀ ਹੈ ਜੀ। ਅੱਛਾ। ਹਾਂਜੀ, DAV ਗਰਲਸ ਸਕੂਲ ਸੀ ਇੱਥੇ ਉਸ ਵੇਲੇ, ਇਹ ਇੱਧਰ ਛੋਟਾ ਜਿਹਾ ਸਿਟੀ ਦੇ ਵਿੱਚ ਹੋਇਆ ਕਰਦਾ ਸੀ। ਜਦ ਮੈਂ 9ਵੀਂ ਜਮਾਤ 8ਵੀਂ ਤੱਕ ਪਿੰਡ ਸੋਹਣੇ ਵਾਲੇ ਦੇ ਵਿੱਚ ਪੜ੍ਹੇ ਜੀ। ਜਿਹੜਾ ਸੋਹਣੇ ਵਾਲਾ ਸਕੂਲ ਸੀ, ਗਵਰਨਮੈਂਟ ਸਕੂਲ ਸੀ ਜਿਹੜਾ, ਉਹ ਸਾਡੇ ਪਿੰਡ ਤੋਂ 1.5 ਕਿਲੋਮੀਟਰ ਦੂਰ ਸੀ। ਤੇ ਅਸੀਂ ਪੈਦਲ ਚੱਲ ਕੇ ਉਸ ਸਕੂਲ ਦੇ ਵਿੱਚ ਜਾਇਆ ਕਰਦੇ ਸੀ। ਤੇ ਬੜਾ ਲੱਗਦਾ ਹੀ ਨਹੀਂ ਸੀ ਕਿ ਕਿਤੇ ਕੋਈ ਔਖਿਆਈ ਹੋ ਰਹੀ ਹੈ। ਜੇ ਅੱਜ ਉੱਥੇ ਵਾਪਸ ਜਾਂਦੇ ਹਾਂ ਤਾਂ ਜ਼ਰੂਰ ਮਹਿਸੂਸ ਹੁੰਦਾ, ਅਦਰਵਾਈਜ਼ ਉਸ ਵੇਲੇ ਕਦੀ ਇੰਨੇ ਛੋਟੇ ਸੀ ਮਹਿਸੂਸ ਨਹੀਂ ਹੋਇਆ। 9ਵੀਂ ਕਲਾਸ ਦੇ ਵਿੱਚ ਜਿਹੜਾ ਦਾਖਲਾ ਹੈ ਉਹ ਫਿਰ DAV ਸਕੂਲ ਦੇ ਵਿੱਚ ਲਿਆ। ਤੇ ਮੈਂ ਜੇ ਤੁਸੀਂ ਆਗਿਆ ਦਿਓ ਤੇ ਇੱਕ ਮੈਂ ਘਟਨਾ ਦੱਸ ਦਿਆਂ ਵੀ, ਜਦੋਂ ਸਕੂਲ ਦਾਖਲਾ ਹੋਇਆ ਤਾਂ ਮੇਰੇ ਮਦਰ, ਕਿਉਂਕਿ ਬੜੀ ਡੇਰਿੰਗ ਔਰਤ ਸੀ, ਸਾਨੂੰ 3-4 ਕੁੜੀਆਂ ਨੂੰ ਲੈ ਕੇ, ਵੀਨਾ ਭੰਡਾਰੀ ਮੈਡਮ ਹੁੰਦੇ ਸੀ, ਬੜੇ ਸਖ਼ਤ ਸੁਭਾਅ ਦੀ ਔਰਤ। ਤੇ ਉਹਨਾਂ ਨੂੰ ਕਹਿੰਦੇ ਵੀ ਬੱਚੇ ਹੁਸ਼ਿਆਰ ਨੇ ਤੇ ਇਹਨਾਂ ਨੂੰ DAV ਸਕੂਲ ਚ ਇੱਥੇ ਦਾਖਲ ਕਰਾਉਣਾ ਹੈ। ਉਹਨਾਂ ਦਾ ਅੱਗੋਂ ਇਹ ਸੀ ਕਿ ਕੁੜੀਆਂ, ਪਿੰਡਾਂ ਦੀਆਂ ਕੁੜੀਆਂ ਫੇਲ ਹੋ ਜਾਂਦੀਆਂ ਨੇ ਤੇ ਦੇਖ ਲੋ ਜੀ। ਤਾਂ ਮੇਰੇ ਮਦਰ ਨੇ ਕਿਹਾ ਵੀ ਤੁਸੀਂ ਟੈਸਟ ਲੈ ਲੋ ਜੀ। ਉਹ ਕੁਦਰਤੀ ਅਸੀਂ 3 ਬੱਚੇ ਚੰਗੇ ਸੀ ਥੋੜੇ ਪੜ੍ਹਾਈ ਦੇ ਵਿੱਚ, ਸ਼ਾਇਦ ਮੇਰੇ ਮਦਰ ਨੂੰ ਇਸ ਗੱਲ ਦਾ ਮਾਣ ਸੀ, ਜਾਂ ਜਿਵੇਂ ਜਿਹਦੇ ਹਾਲਾਤ ਹੁੰਦੇ ਆ ਪਿੰਡਾਂ ਚ ਉਹਨਾਂ ਚੋਂ ਅਸੀਂ ਬੈਟਰ ਸੀ। ਜਦ ਮੇਰੇ ਮਦਰ ਨੇ ਇਹ ਕਿਹਾ ਟੈਸਟ, ਤਾਂ ਫਿਰ ਵੀਨਾ ਮੈਡਮ ਹੱਸ ਪਏ ਤੇ ਉਹਨਾਂ ਨੇ ਦਾਖਲਾ ਦਿੱਤਾ। ਪਰ ਇਹ ਗੱਲ ਮੇਰੀ ਕਿਤੇ ਧੁਰ ਅੰਦਰ ਮੈਨੂੰ ਲੈ ਗਈ ਕਿ ਮੈਡਮ ਨੇ ਇਸ ਤਰ੍ਹਾਂ ਕਿਉਂ ਕਿਹਾ। ਤੇ ਮੈਂ ਤਹੱਈਆ ਕਰ ਲਿਆ ਕਿ ਮੈਂ ਤਾਂ ਕਲਾਸ ਦੇ ਵਿੱਚੋਂ ਫਸਟ ਆਉਣਾ। ਕਲਾਸ ਦੇ ਵਿੱਚ 2 ਸੈਕਸ਼ਨ ਹੁੰਦੇ ਸੀ ਤੇ ਮੈਂ ਪਹਿਲਾਂ ਮੋਰਲ ਸਾਇੰਸ ਦਾ ਇੱਕ ਸਬਜੈਕਟ ਹੁੰਦਾ ਸੀ ਉਹ ਰੱਖਿਆ। ਤੇ ਉਸ ਤੋਂ ਬਾਅਦ ਅਸੀਂ ਟੈਸਟ ਦੇ ਰਹੇ ਸੀ ਇੱਕ ਵਾਰ, ਤੇ ਇੱਕ ਬੜੀ ਸਖ਼ਤ ਟੀਚਰ ਸੀ ਮੈਡਮ ਵਿਜੇ, ਤਾਂ ਉਹ ਸਡਨ ਐਂਟਰ ਕੀਤੇ, ਉਹਨਾਂ ਨੂੰ ਲੱਗਾ ਜਿੱਦਾਂ ਮੈਂ ਨਕਲ ਮਾਰ ਰਹੀ ਹੋਵਾਂ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਾਹਰ ਆ ਜਾਓ। ਮੈਂ ਜਦ ਬਾਹਰ ਆ ਗਈ ਤਾਂ ਉਹਨਾਂ ਨੇ ਮੈਨੂੰ ਝਿੜਕਿਆ, ਪੇਪਰ ਮੈਂ ਆਪਣਾ ਪੂਰਾ ਕਰ ਚੁੱਕੀ ਸੀ। ਮੈਂ ਉਹਨਾਂ ਨੂੰ ਬੜਾ ਕਿਹਾ ਕਿ ਮੈਂ ਤਾਂ ਕੁਛ ਵੀ ਨਹੀਂ ਸੀ ਕਰ ਰਹੀ। ਅੱਛਾ। ਮੈਂ ਜਦ ਵਾਪਸ ਗਈ ਤਾਂ ਮੈਨੂੰ ਘਰੇ ਬੁਖਾਰ ਹੋ ਗਿਆ ਤੇ ਸਾਰੇ ਬੱਚਿਆਂ ਨੇ ਕਿਹਾ ਕਿ ਉਹ ਕੁੜੀ ਤਾਂ ਮੈਮ ਠੀਕ ਠਾਕ ਬੜੀ ਇੰਟੈਲੀਜੈਂਟ ਹੈ, ਸ਼ਾਇਦ ਕੋਈ ਪਿਛਲੇ ਬੱਚੇ ਉਹਦਾ ਦੇਖ ਰਹੇ ਹੋ ਸਕਦੇ ਆ। ਪਰ ਮੈਡਮ ਨਹੀਂ ਮੰਨੇ। ਅੱਛਾ। ਜਦ ਰਿਜ਼ਲਟ ਆਇਆ ਤਾਂ ਮੈਂ ਕਲਾਸ ਚੋਂ ਮੋਰਲ ਸਾਇੰਸ ਦੇ ਵਿੱਚੋਂ ਫਸਟ ਸੀ। ਬਹੁਤ ਅੱਛਾ।
ਤਾਂ ਉਹ ਉਹਨਾਂ ਨੇ ਆਪਣੇ ਸਖਤ ਸੁਭਾਅ ਦੇ ਮੇਰੇ ਮੋਢੇ ਤੇ ਹੱਥ ਮਾਰ ਕੇ ਕਿਹਾ ਅੱਛਾ ਅੱਛਾ ਤੂੰ ਬਹੁਤ ਅੱਛਾ ਕੀਤਾ। ਪਰ ਮੈਨੂੰ ਇਹ ਗਵਾਰਾ ਨਹੀਂ ਹੋਇਆ, ਮੈਂ ਕਿਹਾ ਮੈਂ ਇਹ ਸਾਇੰਸ ਨਹੀਂ ਪੜ੍ਹਨੀ, ਮੈਂ ਬਾਇਓਲੋਜੀ ਲੈਣੀ ਹੈ, ਹੁਣ ਨਹੀਂ ਮੈਂ ਪੜ੍ਹਨੀ ਹੈ। ਤਾਂ ਮੈਂ ਉਸ ਵੇਲੇ ਫਿਰ ਸਬਜੈਕਟ ਚੇਂਜ ਕਰ ਲਿਆ ਐਟ ਦੀ ਐਂਡ ਜਾ ਕੇ, ਉਹ ਸ਼ਾਇਦ ਕੋਈ ਟਰਮ ਐਗਜ਼ਾਮ ਸੀ ਜੀ। ਤੇ ਮੈਂ ਆਪਣੀ ਕਲਾਸ ਚੋ ਫਸਟ ਆਈ ਤੇ ਮੈਨੂੰ ਮਵੀਨਾ ਮੈਡਮ ਹੋਰਾਂ ਨੇ ਜਦ ਚਾਰ ਪੰਜ ਹਾਰ ਗੱਲ ਚ ਪਾਏ ਤਾਂ ਫਿਰ ਮੈਨੂੰ ਵੀ ਇੱਕ ਕੋਨਫੀਡੈਂਸ ਹੈ ਜਿਹੜਾ ਉਹ ਹੋਰ ਵੱਧ ਗਿਆ। ਠੀਕ ਹੈ। ਤੇ ਮੈਨੂੰ ਕਲਾਸ ਦਾ ਮੋਨੀਟਰ ਬਣਾਤਾ। ਮੋਨੀਟਰ ਉਸ ਵੇਲੇ ਚ ਤੁਹਾਨੂੰ ਪਤਾ ਹੀ ਆ ਵੀਰ ਜੀ, ਵੀ ਬੜਾ ਇਸ ਤਰ੍ਹਾਂ ਲੱਗਦਾ ਸੀ ਵੀ ਜਿਵੇਂ ਤੁਸੀਂ ਜੱਗ ਜਿੱਤ ਲਿਆ ਹੁੰਦਾ। ਵਾਕਈ ਵਾਕਈ ਅਧਿਆਪਕ ਤੋਂ ਦੂਸਰਾ ਨੰਬਰ ਉਹਦਾ ਹੁੰਦਾ ਸੀ। ਤੇ ਫਿਰ ਇਸ ਸਕੂਲ ਦੇ ਵਿੱਚੋਂ ਮੈਰਿਟ ਹੋਲਡਰਸ ਦੇ ਵਿੱਚ ਮੈਟ੍ਰਿਕ ਸੀ ਜਿਹੜੀ ਉਹ ਕੀਤੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਫਾਦਰ ਨੂੰ, ਕਿਉਂਕਿ ਐਗਰੀਕਲਚਰ ਮਹਿਕਮੇ ਨਾਲ ਰਿਲੇਟਡ ਸੀ ਤੇ ਕਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂਦੇ ਰਹਿੰਦੇ ਸੀ। ਠੀਕ ਹੈ। ਉਹਨਾਂ ਨੇ ਉੱਥੇ ਦੇ ਹੋਸਟਲ, ਉੱਥੋਂ ਦਾ ਵਾਤਾਵਰਨ, ਕਿਉਂਕਿ ਉਹ ਆਰਮੀ ਚ ਵੀ ਰਹਿ ਕੇ ਆਏ ਸੀ ਤੇ ਉਹਨਾਂ ਦੇ ਬੜੇ ਅੱਛੀ ਅੱਛਾ ਇੱਕ ਪ੍ਰਭਾਵ ਸੀ ਜ਼ਿੰਦਗੀ ਨੂੰ ਜੀਣ ਦਾ, ਕਿ ਅੱਛੇ ਸੁਚੱਜੇ ਤਰੀਕੇ ਨਾਲ ਚੰਗੇ ਲੋਕਾਂ ਦੇ ਵਿੱਚ, ਪੜ੍ਹੇ ਲਿਖੇ ਲੋਕਾਂ ਦੇ ਵਿੱਚ ਜ਼ਿੰਦਗੀ ਜੀਣੀ ਚਾਹੀਦੀ ਆ। ਤਾਂ ਉਹਨਾਂ ਨੇ ਇੱਕ ਸੁਪਨਾ ਜਿਹਾ ਸਿਰਜ ਲਿਆ ਕਿ ਮੇਰੀ ਬੇਟੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚ ਪੜ੍ਹੇਗੀ। ਜੀ ਜੀ ਜੀ। ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਸ਼ੇਅਰ ਜ਼ਰੂਰ ਕਰਨਾ ਚਾਹਾਂਗੀ ਕਿ ਜਿਸ ਤਰ੍ਹਾਂ ਪਿੰਡਾਂ ਦਾ ਮਾਹੌਲ ਹੁੰਦਾ, ਮੈਂ ਆਲੇ ਦੁਆਲੇ ਦੇਖਿਆ ਤੇ ਜ਼ਰੂਰ ਔਰਤਾਂ ਨਾਲ ਜ਼ਿਆਦਤੀਆਂ, ਬੱਚੀਆਂ ਨਾਲ ਜ਼ਿਆਦਤੀਆਂ, ਇੱਕ ਅਸਾਵਾਂ ਮਾਹੌਲ। ਪਰ ਮੈਂ ਆਪਣੇ ਘਰ ਦੇ ਵਿੱਚ ਲੜਕੀਆਂ ਦੇ ਨਾਲ ਇਸ ਤਰ੍ਹਾਂ ਕਦੇ ਨਹੀਂ ਦੇਖਿਆ, ਕਿਉਂਕਿ ਮੇਰੇ ਫਾਦਰ ਸਾਹਿਬ ਬਹੁਤ ਹੀ ਸਹਿਯੋਗ ਕਰਨ ਵਾਲੇ, ਬਹੁਤ ਹੀ ਉੱਚ ਖਿਆਲਾਂ ਦੇ ਸੀ ਤੇ ਉਹਨਾਂ ਨੇ ਸੋਚਿਆ ਨੂੰ ਉੱਥੇ ਪਾਵਾਂਗੇ। ਕੁਦਰਤੀ ਕੀ ਹੋਇਆ ਕਿ ਕੌਣੀ ਪਿੰਡ ਦੇ ਵਿੱਚ ਹੋਮ ਸਾਇੰਸ ਕਾਲਜ ਖੁੱਲਣ ਦਾ ਐਲਾਨ ਹੋ ਗਿਆ ਉਸ ਵੇਲੇ। ਤਾਂ ਮੈਂ ਇੰਟਰਵਿਊ ਦੇਣ ਵਾਸਤੇ ਗਈ ਤਾਂ ਮੈਂ ਪਹਿਲੇ ਨੰਬਰ ਤੇ ਸੀ। ਤਾਂ ਉਹਨਾਂ ਨੇ ਜਦ ਮੈਨੂੰ ਬੁਲਾਇਆ ਤਾਂ ਜਦ ਮੇਰੇ ਫਾਦਰ ਨੇ ਮੈਨੂੰ ਦੱਸਿਆ ਕਿ ਉੱਥੇ ਕੁੜੀਆਂ ਦਾ ਕਾਲਜ ਖੁੱਲ ਰਿਹਾ ਤਾਂ ਤੂੰ ਜਾਣਾ ਹੈ, ਤਾਂ ਮੇਰਾ ਪਹਿਲਾ ਰਿਐਕਸ਼ਨ ਇਹ ਸੀ ਮੈਂ ਕੁੜੀਆਂ ਦੇ ਕਾਲਜ ਚ ਨਹੀਂ ਪੜ੍ਹਨਾ। ਅੱਛਾ। ਤਾਂ ਮੈਨੂੰ ਮਨਾਇਆ ਗਿਆ, ਮੇਰੇ ਮਾਮਾ ਜੀ ਨੇ ਮਨਾਇਆ ਕਿ ਨਹੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਕਾਲਜ ਹੋਏਗਾ। ਬੜੀ ਮੁਸ਼ਕਲ ਨਾਲ ਮੈਨੂੰ ਉੱਥੇ ਲੈ ਕੇ ਗਏ ਤੇ ਜਦ ਮੈਂ ਫਸਟ ਨੰਬਰ ਤੇ ਇੰਟਰਵਿਊ ਦਿੱਤੀ ਤਾਂ ਮੈਂ ਤਿੜਕੀ ਬਈ, ਮੈਨੂੰ ਲੱਗਾ ਵੀ ਨਹੀਂ ਨਹੀਂ ਮੈਂ ਪਹਿਲੇ ਨੰਬਰ ਤੇ ਆਈ ਆ, ਮੈਨੂੰ ਫੈਲੋਸ਼ਿਪ ਵੀ ਮਿਲੂਗਾ, ਸਕਾਲਰਸ਼ਿਪ ਬੜਾ ਅੱਛਾ ਮਿਲਦਾ ਸੀ। ਤਾਂ ਫਿਰ ਇਸ ਤਰ੍ਹਾਂ ਨਾਲ ਉਸ ਕੌਣੀ ਪਿੰਡ ਦੇ ਸਰਪੰਚ ਸਰਦਾਰ ਰਘਵੀਰ ਸਿੰਘ ਹੁੰਦੇ ਸੀ, ਕੁਛ ਦੇਰ ਉੱਥੇ ਹੋਸਟਲ ਬਣਿਆ ਪਰ ਬਾਅਦ ਚ ਬਹੁਤ ਅੱਛਾ ਕੈਂਪਸ ਹੈ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਹੋਮ ਸਾਇੰਸ ਕਾਲਜ ਕੌਣੀ ਸੀ ਜਿਹੜਾ ਉਹ ਬਣਿਆ, ਤੇ ਉੱਥੇ ਫਿਰ ਮੈਂ ਗ੍ਰੈਜੂਏਸ਼ਨ ਆਪਣੀ ਉੱਥੇ ਕੀਤੀ। ਔਰ ਮੈਨੂੰ ਮੈਡਮ ਅੱਜ ਪਤਾ ਲੱਗਾ ਵੀ ਤੁਸੀਂ ਹੋਮ ਸਾਇੰਸ ਕਾਲਜ ਦੇ ਕੌਣੇ ਦੇ ਹੀ ਪੜ੍ਹੇ ਹੋਏ ਹੋ, ਮੈਂ ਇਹ ਸੋਚਦਾ ਸੀ ਵੀ ਤੁਸੀਂ ਜੌਬ ਉੱਥੇ ਸ਼ੁਰੂ ਕੀਤੀ ਸੀ। ਇਹ ਤਾਂ ਹੋਰ ਵੀ ਬੜੀ ਵਧੀਆ ਗੱਲ ਹੋਈ। ਨਹੀਂ ਜੀ ਨਹੀਂ, ਮੈਮ ਤੁਹਾਡੇ ਵਾਈਫ ਸੀ ਜਿਹੜੇ ਉਹ ਸਾਡੇ ਨਾਲ ਉਹ ਸੀ ਰੂਟ ਦੇ ਉੱਪਰ, ਵੈਸੇ ਜਦ ਮੈਂ ਜੌਬ ਚ ਸੀ ਉਦੋਂ ਮੇਰਾ ਉਹਨਾਂ ਨਾਲ ਮਿਲਣ ਹੋਇਆ, ਬਹੁਤ ਹੀ ਸਾਊ ਸੁਭਾਅ ਦੇ ਉਹ ਸਾਡੀ ਉਹਨਾਂ ਦੇ ਨਾਲ ਜਦ ਅਸੀਂ ਬੱਸ ਚ ਜਾਂਦੇ ਸੀ ਤਾਂ ਉਹਨਾਂ ਨੂੰ ਮਿਲਿਆ ਕਰਦੇ ਸੀ, ਮੈਂ ਉੱਥੋਂ ਦੀ ਉਹੀ ਪ੍ਰੋਡਕਟ ਹੈ। ਤੇ ਕਲਾਸ ਚ ਬਹੁਤ ਅੱਛੀ ਪਰਫਾਰਮੈਂਸ ਰਹੀ ਤੇ ਉਸ ਤੋਂ ਬਾਅਦ ਫਿਰ ਉੱਥੇ ਹੀ ਮੈਂ ਜੌਬ ਵੀ ਕੀਤੀ। ਬਹੁਤ ਅੱਛਾ, ਬਹੁਤ ਅੱਛਾ। MSc ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਤੇ ਨਾਲ ਹੀ ਆਫਟਰ 5 ਇਅਰਸ ਮੈਂ PhD ਆਫਟਰ ਮੈਰਿਜ ਜਿਹੜਾ ਹੈ ਉਹ ਫਾਈਨਲ ਈਅਰ MSc ਐਂਡ PhD ਹੈ ਜਿਹੜੀ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਪ੍ਰੋਪਰ ਉੱਥੇ ਰਹਿ ਕੇ ਕੀਤੀ ਹੈ। ਬਹੁਤ ਅੱਛਾ, ਬਹੁਤ ਅੱਛਾ। ਔਰ ਇੱਕ ਗੱਲ ਇੱਥੇ ਸ਼ਹਿਰ 'ਚ ਖਾਸ ਤੌਰ 'ਤੇ ਨੋਟ ਕਰਦੇ ਹੁੰਦੇ ਸੀ ਲੋਕ, ਤੁਸੀਂ ਪਹਿਲੇ ਸੀ ਜਿਹੜੇ ਕਾਰ ਚਲਾ ਕੇ ਕਾਲਜ ਜਾਂਦੇ ਹੁੰਦੇ ਸੀ। ਕਾਰ ਅਜੇ ਕੁੜੀਆਂ ਨਹੀਂ ਸੀ ਚਲਾਉਣ ਲੱਗੀਆਂ ਮੁਕਤਸਰ 'ਚ, ਔਰ ਮੁਕਤਸਰ ਦੇ ਲੋਕਾਂ ਨੂੰ ਬੜੀ ਹੈਰਾਨੀ ਹੁੰਦੀ ਸੀ ਕਿ ਲੜਕੀ ਕਾਰ ਚਲਾ ਕੇ ਲਿਜਾ ਰਹੀ। ਔਰ ਤੁਸੀਂ ਮੇਰੀ ਵਾਈਫ ਨੂੰ ਹੋਰ ਨਾ ਜਿਹੜੀਆਂ ਟੀਚਰ ਸੀ, ਤੁਸੀਂ ਕਦੀ ਵੀ ਇਕੱਲੇ ਕੋਲ ਦੀ ਨਹੀਂ ਲੰਘੇ, ਹਮੇਸ਼ਾ ਕਿਸੇ ਦੀ ਸਹਾਇਤਾ ਕਰਨੀ ਵੀ ਤੁਸੀਂ ਮੈਡਮ ਆ ਜਾਓ ਮੇਰੇ ਨਾਲ ਚੱਲੋ ਅਤੇ ਨਾਲ ਲੈ ਕੇ ਜਾਂਦੇ ਹੁੰਦੇ ਸੀ।
इस तरह चीजा शायद अज इस वातावरण तुसी पलदे हो उथों ही मिलदियां ने। मेरी मां दा सुभाव बहुत ही ओ सोशल सन, पिंड दियां कुड़ियां नूं बुला के जदों गुड्डे गुड्डियां साड़दियां, ओ सीरा बनाउंदे, उहनां नूं कट्ठियां बिठा के कोई पक्षियां बनाउंदे, नाले बनाउंदे, ते इह बड़ा मिलजुल के रहिण वाला उत्साही जिहा सुभाव सी। अलग ही उहनां नूं इंदिरा गांधी भाभी क्या करदे सी, भाभी इंदिरा गांधी, शायद ओह चीजां तुहाडी मिलनसार डेरी। हांजी हांजी ਤੁਸੀਂ ਮੈਡਮ ਫਿਰ ਹੋਮ ਸਾਇੰਸ ਕਾਲਜ 'ਚ ਸੇਵਾ ਸ਼ੁਰੂ ਕੀਤੀ, ਇਹ ਕਿਸ ਉਦੇਸ਼ ਨਾਲ ਇਹ ਕਾਲਜ ਹੋਮ ਸਾਇੰਸ ਦਾ ਇੱਥੇ ਬਣਿਆ, ਕੀ ਉਹ ਉਦੇਸ਼ ਦੇ ਉੱਤੇ ਉਹ ਪੂਰਾ ਉਤਰ ਸਕਿਆ, ਇਹਦੇ ਬਾਰੇ ਤੁਸੀਂ ਕੀ ਮਹਿਸੂਸ ਕੀਤਾ? ਇਸ ਤਰ੍ਹਾਂ ਹੈ ਜੀ, ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਐਜੂਕੇਸ਼ਨ ਸੀ, ਇਹ ਫੋਰਨ ਯੂਨੀਵਰਸਿਟੀਜ਼ ਦੀ ਤਰਜ਼ ਤੇ ਸ਼ੁਰੂ ਹੋਈ ਸੀ, ਕਿਉਂਕਿ ਆਪਣੇ ਐਗਰੀਕਲਚਰ ਸੀ ਜਿਹੜੀ ਉਹ ਪਹਿਲਾਂ ਲਾਇਲਪੁਰ ਤੋਂ ਹੀ ਆਈ ਵੈਸੇ ਤਾਂ, ਬਟ ਇਹਦਾ ਸਾਰਾ ਪੈਟਰਨ ਸੀ ਜਿਹੜਾ ਉਹ ਗ੍ਰੇਡ ਬੇਸਡ ਸੀ, ਜਿਵੇਂ ਕਿ ਹੁਣ CBSE ਵਗੈਰਾ ਜਾਂ ਕੁਛ ਯੂਨੀਵਰਸਿਟੀਜ਼ ਕਰ ਰਹੀਆਂ ਨੇ, ਸਮੈਸਟਰ ਸਿਸਟਮ ਹੈ, ਬਟ ਐਟ ਦੈਟ ਟਾਈਮ ਇਟ ਵਾਜ ਟ੍ਰਾਈਮੈਸਟਰ ਸਿਸਟਮ, ਟੋਟਲੀ ਇੰਟਰਨਲ ਐਂਡ ਬੜਾ ਸਟਰੋਂਗ ਸਿਸਟਮ, ਜਿਹਦੇ ਵਿੱਚ ਮੈਂ ਕਦੀ ਇਸ ਤਰ੍ਹਾਂ ਨਹੀਂ ਦੇਖਿਆ ਕਿ ਬੱਚੇ ਨਾਲ ਜ਼ਿਆਦਤੀ ਤੇ ਬੱਚਿਆਂ ਨੇ ਕਦੀ ਟੀਚਰ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ। ਬੜਾ ਹੀ ਟਰਸਟ ਵਰਦੀ ਇੱਕ ਸਿਸਟਮ ਸੀ, ਜਿਹਦੇ ਚ ਬੜੇ ਕਲਚਰਡ ਲੋਕ ਹੈ ਜਿਹੜੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਪੈਦਾ ਕੀਤੇ, ਉਹ ਬੜਾ ਹਾਰਮੋਨੀਅਸ ਬੱਚੇ ਦੀ ਡਿਵੈਲਪਮੈਂਟ ਵਾਲਾ ਮਾਹੌਲ ਸੀ ਉੱਥੇ। ਉਹਦਾ ਜਿਹੜਾ ਉਹਦੇ ਵਿੱਚੋਂ ਇਹ ਹੋਮ ਸਾਇੰਸ ਐਜੂਕੇਸ਼ਨ ਉਸ ਵੇਲੇ ਇਹ ਸੀ ਕਿ ਜਿਹਨਾਂ ਲੜਕੀਆਂ ਨੇ ਹੋਮ ਸਾਇੰਸ ਕੀਤੀ ਹੈ ਉਹ ਲੜਕੀਆਂ ਕਈਆਂ ਦੇ ਤੇ ਵਿਆਹ ਹੀ ਨਹੀਂ ਹੋਏ, ਉਹ ਇਹ ਆਸ ਕਰਦੀਆਂ ਰਹੀਆਂ ਵੀ IAS ਨਾਲ ਵਿਆਹ ਕਰਾਵਾਂਗੇ, ਆਰਮੀ ਦੇ ਅੱਛੇ ਆਫੀਸਰਸ ਦੇ ਨਾਲ। ਬੜੀ ਰੇਅਰੈਸਟ ਜੀ ਐਜੂਕੇਸ਼ਨ ਇਹ ਮੰਨੀ ਜਾਂਦੀ ਸੀ। ਭਾਣਾ ਕੀ ਵਾਪਰਿਆ ਕਿ ਜਿਹੜਾ ਸਬਜੈਕਟ ਔਰ ਜਿਹਦੇ ਤੇ ਇੱਕ ਕਾਲਜ ਗਵਰਨਮੈਂਟ ਨੇ ਸ਼ੁਰੂ ਕਰ ਦਿੱਤਾ, ਉਹਦਾ ਬੇਸ ਸਕੂਲ ਐਜੂਕੇਸ਼ਨ ਦੇ ਵਿੱਚ ਡਿਵੈਲਪ ਹੀ ਨਾ ਕੀਤਾ, ਤੇ ਇਹਨੂੰ ਇਸ ਤਰ੍ਹਾਂ ਕੁਕਿੰਗ ਸਟਿਚਿੰਗ ਵਾਲਾ ਪਾਰਟੀ ਮੰਨ ਲਿਆ ਗਿਆ, ਜਦੋਂ ਕਿ ਇਹਦੇ 3 ਈਅਰਸ ਤਾਂ ਪਿਓਰਲੀ ਬੇਸਿਕ ਸਾਇੰਸਿਸ ਸੀ। ਉਹਨਾਂ ਬੇਸਿਕ ਸਾਇੰਸਿਸ ਤੇ ਬੇਸਡ ਫਿਰ ਜਿਹੜੇ ਅੱਗੇ ਫੂਡ ਐਂਡ ਪ੍ਰਿਜ਼ਰਵੇਸ਼ਨ ਦਾ ਕੋਰਸ ਸੀ, ਚਾਈਲਡ ਡਿਵੈਲਪਮੈਂਟ ਦਾ ਸਾਈਕੋਲੋਜੀਕਲ ਬੇਸਡ ਕੋਰਸ ਸੀ, ਇਸ ਤਰ੍ਹਾਂ ਹੋਮ ਮੈਨੇਜਮੈਂਟ ਦੇ ਇਕਿਪਮੈਂਟ ਐਂਡ ਜਿਹੜਾ ਟੈਕਨੋਲੋਜੀ ਬੇਸਡ ਕੋਰਸਿਸ ਸਨ। ਪਰ ਕਿਉਂਕਿ ਸਕੂਲ ਦੇ ਵਿੱਚ ਜਿੱਥੋਂ ਬਰਾਡ ਬੇਸ ਦੇ ਵਿੱਚ ਬੱਚੇ ਕੰਜ਼ਿਊਮ ਹੋਣੇ ਸਨ ਇੰਪਲੋਇਮੈਂਟ ਲਈ, ਉਹ ਕਿਤੇ ਵੀ ਇੰਪਲੋਇਮੈਂਟ ਦੇ ਵਿੱਚ ਨਜ਼ਰ ਨਹੀਂ ਆਇਆ। ਸੋ ਦੈਟ ਵਾਜ ਦਾ ਬੇਸਿਕ ਰੀਜ਼ਨ ਕਿ ਫਿਰ ਬੇਸ਼ਕ ਸਾਡੇ 2-3 ਬੈਚਸ ਨੂੰ ਅੱਛੀਆਂ ਜੌਬਸ ਮਿਲੀਆਂ, ਪਰ ਹੌਲੀ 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 ਉਹਦਾ ਮਿਆਰ ਹੈ ਜਿਹੜਾ ਘੱਟ ਕੇ, ਤੇ ਉਹ ਉਸ ਤਰ੍ਹਾਂ ਦਾ ਨਹੀਂ ਰਿਹਾ ਜਿਵੇਂ ਦਾ ਕੁਆਲਿਟੀ ਬੇਸਡ ਹੋਣਾ ਚਾਹੀਦਾ ਸੀ। ਔਰ ਮੈਂ ਕੋਰਸਿਸ ਬਾਰੇ ਜਾਣਕਾਰੀ ਰੱਖਦਾ ਸੀ ਉਦੋਂ, ਉਹ ਕੋਰਸਿਸ ਐਡੇ ਵਧੀਆ ਸੀ ਕਿ ਇੱਕ ਸਵਾਣੀ ਲਈ ਉਸ ਤੋਂ ਵਧੀਆ ਕੋਰਸ ਕੋਈ ਹੋ ਨਹੀਂ ਸਕਦਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਕਿਉਂਕਿ ਸਮਾਜ ਦੇ ਵਿੱਚ ਸਮਝ ਇਹੀ ਡਿਵੈਲਪ ਹੋ ਗਈ ਕਿ ਇਹ ਕੁਕਿੰਗ ਸਟਿਚਿੰਗ ਬਸ ਬੇਸਿਕ ਜਿਵੇਂ ਆਰਟ ਐਂਡ ਕਰਾਫਟ ਦੇ ਕੋਰਸਿਸ ਨੇ, ਉਹ ਉਸ ਲੈਵਲ ਤੱਕ ਹੀ ਉਹ ਸਮਝ ਪਾਏ, ਬਟ ਜਿਹੜੇ ਬੱਚੇ ਸੀ ਫਰਦਰ ਜਿਨ੍ਹਾਂ ਨੇ ਐਜੂਕੇਸ਼ਨ ਲਈ ਉਹ ਬਹੁਤ ਅੱਛੀਆਂ ਅੱਛੀਆਂ ਪੋਸਟਾਂ ਤੇ ਸਟੇਟ ਲੈਵਲ ਦੀਆਂ ਤੇ ਮੇਰੀਆਂ ਫਰੈਂਡਸ ਨੇ ਜਿਹੜੇ ਉਹਨਾਂ ਨੇ ਜੌਬਸ ਕੀਤੀਆਂ, ਅੱਜ ਤੱਕ ਵੀ ਜਿਹੜੇ ਬੱਚੇ ਕਰ ਰਹੇ ਨੇ ਕੰਜ਼ਿਊਮ ਤਾਂ ਹੋ ਰਹੇ ਨੇ, ਬਟ ਉਹਨਾਂ ਜਿਹੜਾ ਬੇਸ ਆਫ ਇੰਪਲੋਇਮੈਂਟ ਹੈ ਉਹ ਜਿਹੜਾ ਵਾਸਟ ਨਹੀਂ ਕਰ ਸਕੀ ਗਵਰਨਮੈਂਟ, ਤੇ ਉਹਦੇ ਕਰਕੇ ਖੰਡਿਤ ਹੋਇਆ ਸਾਰਾ ਸਿਸਟਮ ਜੀ। ਜੀ ਤੁਸੀਂ ਫਿਰ ਮੈਡਮ ਜਦੋਂ ਗੁਰੂ ਨਾਨਕ ਕਾਲਜ ਮੁਕਤਸਰ ਆਏ, ਹਾਂਜੀ, ਤੁਹਾਡੇ ਮਨ ਚ ਫਿਰ ਕੀ ਸਧਨਾ ਸੀ ਵੀ ਇਹ ਮੇਰੇ ਇਲਾਕੇ ਦਾ ਕਾਲਜ ਹੈ, ਮੇਰੇ ਇਲਾਕੇ ਦੀਆਂ ਪਿੰਡ ਦੀਆਂ ਬੱਚੀਆਂ ਇੱਥੇ ਪੜ੍ਹਨਗੀਆਂ, ਤੇ ਕੀ ਸੋਚ ਕੇ ਕੀ ਤੁਸੀਂ ਆਪਣੇ ਡ੍ਰੀਮਸ ਲੈ ਕੇ ਇਹ ਫਿਰ ਕਾਲਜ ਜੁਆਇਨ ਕੀਤਾ? ਮੋਨਵੀਰ ਜੀ ਬੇਸਿਕਲੀ ਤਾਂ ਫਰਕ ਇਹ ਹੁੰਦਾ, ਕਹਿੰਦੇ ਵੀ ਗਮਲੇ ਚੁੱਗੇ ਹੋਏ ਪੌਦੇ ਹੋਰ ਤਰ੍ਹਾਂ ਦੇ ਹੁੰਦੇ ਨੇ, ਤੇ ਧਰਤੀ ਤੇ ਹਿੱਕ ਤੇ ਜਿਹੜੇ ਸਿੱਧੇ ਖੜੇ ਪੌਦੇ ਆ ਉਹਨਾਂ ਦੇ ਦਾ ਬੜਾ ਜ਼ਿੰਦਗੀ ਲਈ ਤਜਰਬਾ ਹੁੰਦਾ, ਬੜਾ ਉਹਨਾਂ ਨੇ ਔਖਿਆਈਆਂ ਸਿਖਿਆਈਆਂ ਵੇਖੀਆਂ ਹੁੰਦੀਆਂ, ਤੇ ਉਹ ਸਾਡਾ ਬਚਪਨ ਵੀ ਕੁਛ ਇਸ ਤਰ੍ਹਾਂ ਦਾ, ਬੇਸ਼ੱਕ ਮੱਧ ਵਰਗੀ ਪਰਿਵਾਰ ਦੇ ਵਿੱਚ ਜਨਮ ਹੋਇਆ
पर वो रूड़ियां साढ़े हिस्से भी आईया, वो पोलिया साढ़े हिस्से भी आईया, वो दुश्वारियां साढ़े हिस्से भी आईया किसी ना किसी फॉर्म दे विच। सो मैं ये तो नहीं कहंगी कि मैं जब इस काली दे विच आई मैं कोई बहुत वड्डा सुपना लेके आई सी, बिल्कुल नहीं। सिर्फ एक सिरड़ मेहनत ईमानदारी ते कुछ कर सकन दी सदर सी जड़ी वो शुरू तो ही अंदर सी। उस वेले तो मैं बिल्कुल टुटी हुई सी क्योंकि मैं सोच ही नहीं सी सकती कि मैं पंजाब एग्रीकल्चर यूनिवर्सिटी तो बिना होर किते काम करांगी। ठीक है, मैं इतों डिप्टी डायरेक्टर लग के अपने कल इतने साडा सेंटर सी पंजाब एग्रीकल्चर यूनिवर्सिटी का कृषि विज्ञान केंद्र ते रिसर्च सेंटर, उत्थे मैं चली गई सां ते उस वेले मैं एसोसिएट प्रोफेसर सां पंजाब एग्रीकल्चर यूनिवर्सिटी दे। मेरे हसबेंड ये नहीं सी चाहते कि मैं किते बाहर जॉब करा, ते मेरी जिंदगी दे विच ओ एक ब्लैक होल वर्गा समा सी, मैं कोई प्रिंसिपल लगना नहीं सी चाहती। ते ओ एक तरह का मेरे ते थोपिया गया डिसीजन सी, ते उस वेले तो मैनू ऐ लगदा हुंदा सी भी मेरी जिंदगी खत्म हो गई, मेरे नाल दे बंदे जिहड़े प्रोफेसर बन जाणगे HOD लगणगे। ते आई वाज सो यंग एट दैट टाइम, 38 दी सी मैं, ते ओ लगदा सी कि मेरे नाल दे तां डायरेक्टर लग जाणगे यूनिवर्सिटी दे विच, वाइस चांसलर बन जाणगे, ते मैं ते बिल्कुल खत्म हो गई हां। बट जिस वेले मैं उस कॉलेज दा, मैनू ए भी नहीं सी इस कॉलेज दा पता कि ए कॉलेज एडेड अनएडेड की फॉर्म्स भी की हुंदियां ने। अच्छा अच्छा। पर मेरे अंदर एक रोस ते गुस्सा ते प्रेशर सी मेरे मन ते, जब मैं दफ्तर दे विच ज्वाइन करन गई ता देखिया थोड़ी थोड़ी बारिश हो रही सी ते उत्तों रोड़ियां गिर रहियां सन। ते मेरे हसबेंड नू बड़ा फील होया, वो कहंदे चल नहीं नहीं बस तजिंदर नहीं तू आ जा ना ज्वाइन कर, है ना। किथे एग्रीकल्चर इंडस्ट्री किथे ये हालात। हाँ जी, ठीक है। उस वेले कौनी कैंपस भी जी बड़ा है, ऑक्सफोर्ड दा जिस तरह कोई कैंपस हुंदा, ग्रीन कैंपस सी, पैसे दी कोई घाट नहीं सी। बट जदों मैं इत्थे आई तां मैनू इंटरव्यू दे विच भी ये पुछया गया सी कि तुहानू पता तुसी किथे ज्वाइन कर रहे हो, ते मैं बड़ा न्याणिया वांग बडूंगर साहब हुरां नू जवाब दिता कि मैं साइकोलॉजी भी पढ़ी है, मैं सोशियोलॉजी भी पढ़ी है, मैनू पता है किदां मैनेज करना है। बड़ा मैनू हुण वी हासो ही ना जिहा लगदा। ते जद मैं अंदर, मैं उहनां नू कहा नहीं सरदार साहब हुण तां घोड़े अग्गे नू दौड़नगे। मैं गुस्से च उन्हां नू कहा भी नहीं हुण मैं इत्थे ही रहूंगी। और मैनेजमेंट ने ਤੁਹਾਡੇ ਤੇ ਇੰਨਾ ਵਿਸ਼ਵਾਸ ਕੀਤਾ, ਔਰ ਮੈਂ ਸਮਝਦਾ ਵੀ ਉਹਨਾਂ ਦੇ ਵਿਸ਼ਵਾਸ ਕਰਕੇ ਤੁਸੀਂ ਹਾਂ ਕੀਤੀ। ਔਰ ਮੈਨੇਜਮੈਂਟ ਇਸ ਏਰੀਏ ਦੇ ਬੜੇ ਸਰਕਰਦਾ ਜਿਹੜੇ ਸਰਦਾਰ ਸੀ, ਹੋਰ ਉੱਘੀਆਂ ਹਸਤੀਆਂ ਸੀ, ਉਹਨਾਂ ਦਾ ਤੁਸੀਂ ਆਖਿਆ ਫਿਰ ਮੋੜ ਨਹੀਂ ਸਕੇ, ਹੈ ਨਾ। बस कुछ इस तरह का ही समझो वीर जी, कुछ इस तरह होया कि जब मैं ज्वाइन कर लिया था, मैनू हमेशा ही जिथे भी मैं काम किया KVK दे विच भी, उस वेले यूनिवर्सिटी ने साडा नैशनल लेवल दे प्राइजेस जिते सन, मैनू ये लगा भी नहीं मैं हुण इथों ही जिंदगी शुरू करूंगी। ओ बलवंत गार्गी हुरां दे कहन वांग के जब मैं गुरुद्वारे दे विच पढ़न गया ता एक निहंग सिंह जी हुरा ने अपने नेजे दे नाल एक ओंकार लिखिया, ते ओ एक ओंकार है जेड़ा मेनू ऐ लगदा भी मेरी जिंदगी इत्थों ही शुरू हुई, ते ओदे पिछे भी एक ओंकार ही आ। विचली जेड़ी मेरी जिंदगी आ ओ ते किते मेनू नहीं समझ आउंदी भी ओ ज्ञान किथे आ। मैं भी इस तरह ही फील करदी हां कि मेनू ऐ लगदा भी मेरी जिंदगी ता ए शायद गुरु नानक कॉलेज ही बनना सी। कुछ कुदरत दा लिखिया हुंदा है कि तुहाडी जिहड़े अंदर योग्यता है उहदा उहने लाहा किथे लैणा, साडे तों वड्डा डिजाइन उस कुदरत दा हुंदा। ते इन्ना सहयोग मिलिया, टौड़ा साहब उस वेले सन प्रधान, उस तों बाद बडूंगर साहब आए, उस तों बाद बीबी जी जगीर कौर, ते साडे अपने इलाके दे लीडर साहिबान, इन्ना सत्कार, इन्ना प्यार, इन्ना सहयोग। मैनू ऐ लगदा भी शायद उस, जे मैं कुछ कॉलेज दे विच भी कर पाई हां तां ये उही रीजन सी कि असीं एक टीम बना के चल सके। उस वेले सिर्फ आर्ट सी, 12 सब्जेक्ट सन, 275 दी गिनती सी बच्चियां दी। ते ओ हौली हौली चीजां जिहड़ियां ओ सहयोग दे सदका, एंड उन्हां नू मेरे ते विश्वास हो गया, शायद उन्हां नू भी कुछ दिखन लग गया कि असी कुछ कर पावांगे। जी,
टीम बन गई सी। सो इस करके उन्हां दा विश्वास सी जड़ा वो तुहाडी गल बिल्कुल ठीक है कि एक मैनेजमेंट दी भी बहुत वड्डी सियाणप सूझ सी। और वो भी अपने वादे ते पूरे उतरे, तुसी कदी भी जो कुछ उन्हां तो मंगया उन्होंने ना नहीं कीते। इस तरह मोनवीर जी कह सकते हैं उन्होंने कदी ना कीती नहीं ते मैं अपनी हैसियत तो ज्यादा कदी मंगया नहीं। ठीक है। मैं अपनी स्टेज दे उत्तों अज तक अपने किसी प्रधान दे अगे किसी किस्म दी इस तरह दी मंग रखी नहीं कि जड़ी उन्होंने देनी मुश्किल होवे। असी रिसोर्स जुटाए यूनिवर्सिटी ग्रांट्स कमीशन तो ICSSR तो और जिथों भी सानू कोई यूनिवर्सिटी का किते कोई फंड अवेलेबल सी, स्कॉलरशिप स्टेट जां सेंटर गवर्नमेंट दे अवेलेबल सी। तुसी मनना नहीं कि परमात्मा ने कुछ सहयोग इस तरह का दिता। साडे कोल DSW डॉक्टर बली बहादुर इस तरह दे आए कि एक पासे सारे पंजाब दा मिनोरिटी दा स्कॉलरशिप सी, एक टाइम इस तरह दा सी ते उस साल दे विच कल्ला गुरु नानक कॉलेज फॉर गर्ल्स दा जड़ा मिनोरिटी दा स्कॉलरशिप सी ओ एक पासे सी। फिर इसे तरह सोशल वेलफेयर दा होया कि साडे कॉलेज दे 1200 विद्यार्थी उस वेले उस स्कॉलरशिप दे अधीन रहे। सो असी रिसोर्सिस आ जिहड़े ਉਹ ਸ਼੍ਰੋਮਣੀ ਕਮੇਟੀ ਨੇ ਸਹਿਯੋਗ ਤਾਂ ਦਿੱਤਾ ਹੀ ਦਿੱਤਾ ਕਿਉਂਕਿ ਏਡਡ ਸੀ ਕਾਲਜ। ਉਸ ਵੇਲੇ ਸਿਰਫ 18 ਪੋਸਟਾਂ ਸਨ, 18 ਹੀ ਟੀਚਰ ਸਨ। ਇਸ ਵੇਲੇ 125-150 ਦੇ ਕਰੀਬ ਟੀਚਰ ਹੈ ਤੇ ਤਕਰੀਬਨ ਸਾਰੀਆਂ ਸਟਰੀਮਸ ਕਾਲਜ ਦੇ ਵਿੱਚ ਨੇ, ਕਮਰਸ ਹੈ, BBA ਹੈ, ਸਾਇੰਸਿਸ ਨੇ, ਵੋਕੇਸ਼ਨਲ ਦੇ ਕੋਰਸ ਨੇ, ਸਰਟੀਫਿਕੇਟ ਕੋਰਸ ਨੇ और फैशन डिजाइन दे कोर्सेस ने, फूड प्रोसेसिंग दे कोर्सेस ने। हुण अजेही मेरा नहीं ख्याल के पंजाब दे विच जिन्ने भी कॉलेजेस दे विच स्ट्रीम्स ने, नो डाउट सुपर स्पेशलाइजेशंस तां फिर वधदियां जांदियां ने। हुण इस वेले MSc फिजिक्स है, सो हर तरह दा कोर्स है जिहड़ा उह इत्थे आया क्योंकि मैंने तुहाडी गल सही है, मैनेजमेंट ने इन्ना भरोसा जताया कि जदी मैं आई तां मैं सैनेट दे बारे सुनिया भी नहीं सी। ते मैं एक दिन वैसे जब मैनू पता चलिया तां मैं पुछ बैठी टोड़ा साहब नूं भी सर सारे लोग सैनेट दे विच अपने नुमाइंदे भेजदे, DAV वाले भी, आपां क्यों नहीं नुमाइंदा नहीं भेजदे? ठीक है, ठीक है। ते उन्हां ने कहा कि जड़ा बोले ओही ओ कुंडा खोले, कुड़िये तू लड़ ले। वाह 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 वाह। ते मैं कहा सर मैनू तां कोई प्रिंसिपल नहीं जानदा। ओ कहिंदे वी टोड़ा जू हैगा। अच्छा। उन्होंने इदा क्या। अच्छा। पर उस तो पहला मेनू एक दो जने गल कह चुके सी कि तुसी यूनिवर्सिटी सैनेट दा इलेक्शन लड़ो, बड़ी वड्डी बॉडी है ਤੇ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਦੇ ਵਿੱਚ ਇੱਕ ਹਿੱਸੇਦਾਰ ਹੋਣਾ ਮੈਨੇਜਮੈਂਟ ਵਾਸਤੇ ਵੀ ਫਖਰ ਵਾਲੀ ਗੱਲ ਸੀ ਤੇ ਪ੍ਰਮਾਤਮਾ ਨੇ ਆਪਾਂ ਨੂੰ ਸਹਿਯੋਗ ਦਿੱਤਾ। ਫਿਰ ਮੈਂ ਸੈਨੇਟ ਸਿੰਡੀਕੇਟ ਦਾ ਜਿਹੜਾ 2 terms 8 saal ਸੈਨੇਟ ਦੀ ਮੈਂਬਰ ਰਹੀ ਤੇ 2 terms ਹੀ ਮੈਂ ਸਿੰਡੀਕੇਟ ਦੀ ਮੈਂਬਰ ਰਹੀ। ਫਿਰ ਯੂਨੀਵਰਸਿਟੀ ਦੀਆਂ ਸਾਰੀਆਂ ਬਾਡੀਜ਼ ਦੇ ਵਿੱਚ ਕੰਮ ਕੀਤਾ ਤੇ ਇਹ ਅਹਿਸਾਸ ਹੋਇਆ ਕਿ ਇਹ ਜਿਹੜੇ ਇੰਸਟੀਟਿਊਸ਼ਨਸ ਨੇ, ਇਹ ਮੰਦਿਰ ਮਸਜਿਦ ਗੁਰਦੁਆਰਿਆਂ ਵਰਗੀ ਸੇਵਾ, ਉਹਨਾਂ ਵਰਗੀ ਮੈਂ ਜ਼ਿਆਦਾ ਨਾ ਕਹਾਂ ਤਾਂ, ਕਿਉਂਕਿ ਹਰ ਬੱਚੇ ਦੇ ਅੰਦਰ ਇੱਕ ਜੋਤ ਹੈ। ਬਿਲਕੁਲ। ਮੈਨੂੰ ਇਹ ਲੱਗਦਾ ਵੀ ਉਸ ਜੋਤ ਨੂੰ ਉਜਵਲ ਕਰਨਾ, ਉਹਨੂੰ ਜਗਾਉਣਾ ਵੱਖ ਵੱਖ ਕਿਰਿਆਵਾਂ ਦੇ ਰਾਹੀਂ, ਇਹ ਇੱਕ ਪ੍ਰਿੰਸੀਪਲ ਦਾ ਜਿਹੜਾ ਸਭ ਤੋਂ ਵੱਡਾ ਕਰਮ ਹੈ ਤੇ ਉਹਨੂੰ ਹੀ ਨਿਭਾਉਣਾ ਚਾਹੀਦਾ ਕਿਸੇ ਪ੍ਰਿੰਸੀਪਲ ਨੂੰ। ਔਰ ਇਸ ਕਾਲਜ ਚ ਪਹਿਲਾਂ ਗਵਰਨਮੈਂਟ ਕਾਲਜ ਸੀ, ਮੈਂ 67 ਚ ਇੱਥੋਂ ਗਿਆ, ਉਦੋਂ ਇਹ ਸਾਰਾ ਜੰਗਲ ਸੀ, ਜੰਗਲ ਦੇ ਵਿੱਚ ਫਿਰ ਮੰਗਲ ਲੱਗਿਆ ਗੁਰੂ ਨਾਨਕ ਕਾਲਜ। ਤੁਹਾਡਾ ਸਾਈਕਲ ਸ਼ੈੱਡ ਅਸੀਂ ਸੰਭਾਲ ਕੇ ਰੱਖਿਆ ਹੋਇਆ, ਉਹ ਸ਼ੈੱਡ ਉਵੇਂ ਰੱਖਿਓ ਤੁਸੀਂ, ਉਹ ਸਾਡੀ ਉਹ ਬਹੁਤ ਪਿਆਰੀ ਨਿਸ਼ਾਨੀ ਹੈ। ਔਰ ਇੱਕੋ ਇੱਕ ਸ਼ੈੱਡ ਹੀ ਸੀ ਜਿਹੜੀ ਸਾਡੇ ਸਿਰ 'ਤੇ ਛਾਂ ਹੁੰਦੀ ਸੀ, ਅਦਰਵਾਈਜ਼ ਅਸੀਂ ਟਾਹਲੀਆਂ ਦੀ ਛਾਂ ਦੇ ਹੇਠਾਂ ਹੀ ਕਲਾਸਾਂ ਲੱਗਦੇ ਸੀ। ਮੇਰਾ ਇੰਨਾ ਦਿਲ ਖੁਸ਼ ਹੋਇਆ। ਔਰ ਜਿਹੜੀ ਤੁਹਾਡੇ ਲੈਕਚਰਰ ਨੂੰ ਪੁੱਛਾਂ, ਉਹ ਸਾਰੇ PhD, ਮੇਰਾ ਇੰਨਾ ਦਿਲ ਖੁਸ਼ ਕਿ ਵੇਖੋ ਇੰਨੇ PhD ਹਨ। ਔਰ ਮੇਰੇ ਯੂਨੀਵਰਸਿਟੀ ਜਿੱਥੇ ਮੈਂ ਪੜ੍ਹਿਆ ਤਾਂ ਅੱਧੀਆਂ ਪੋਸਟਾਂ 'ਤੇ ਸਾਡੇ ਜਿਹੜੇ ਪ੍ਰੋਫੈਸਰ PhD ਸੀ ਅਤੇ ਦੂਸਰੇ ਸਿੰਪਲੀ MA ਸੀ, ਤਾਂ ਮੈਨੂੰ ਇਹ ਲੱਗਿਆ ਵੀ ਇਹ ਤਾਂ ਯੂਨੀਵਰਸਿਟੀਆਂ ਦਾ ਮੁਕਾਬਲਾ ਹੋ ਗਿਆ।
उस ते इस समय दे विच वीर जी बड़ा वड्डा गैप है। हुण बच्चे PhDs कर लेंदे ने, पर जी ये गल वाकई फखर वाली गल है कि कला यही नहीं कि असी इम्पलॉय कीते PhD, असी अपने बच्चों नू टीचर्स दा हौसला वधा के उन्हां नू PhDs करवाइयां। करवाइया। ठीक हुण है ते ठीक है। तकरीबन 60-70% स्टाफ है जिहड़ा वो PhD ही नहीं, रादर उन्हां दे कोल होर एक्स्ट्रा ट्रेनिंग्स, एक्स्ट्रा डिग्रीज हैगियां ने। वाह और सब तो खूबसूरत यह गल है जो मैं महसूस करदी, जे कोई मैनू ये पूछे बई तुसी इस कॉलेज च अचीवमेंट की है, मैनू ए लगदा बहुत सारियां सोहनिया बिल्डिंगा, सोहना वातावरण, लैंडस्केपिंग मेरी अचीवमेंट नहीं है। अपनी सब तो वड्डी खूबसूरत अचीवमेंट ये है कि हर बच्चे नू मेरे ते मैनू लगदा है विश्वास है, ते मैनू अपने टीचर्स ते अपनी फैकल्टी ते इन्ना विश्वास है कि मैनू लगदा है भी असी अद्धी रात भी उन्हां नू आवाज मारीए ते ओ हाजिर हो जांदे। चाओ चाओ चाह नाल काम करन वाला, एक ट्रांसपेरेंसी वाला, एक भरोसे योग्यता वाला, एक वर्क कल्चर, टीम वर्क है जिहड़ा ओ इवॉल्व करके असी समाज नू एक सुनेहा देने की कोशिश कीती है कि तरक्की का मायना पीस हुंदी है, तरक्की का मायना शांति हुंदी है, तरक्की का मायना तुहाडे अच्छे रिलेशंस हुंदे है। मान लो कॉलेज पैसे भी इकट्ठे कर लेंदा पर बच्चों दियां जिंदगियां दे विच अस्थिरता रहिंदी, वो खुश ना हुंदे, तां फिर मैनू इउं लगना सी कि वो पैसा भी किसे कम नहीं है। जिन्ना क टीचर्स ने कमाया उन्होंने अपनी अपनी तरक्की ते लगाया ते बच्चियां दी तरक्की ते लगाया। ठीक है। सोने उन्हां नूं ग्राउंड दित्ते, सोहनियां लैब्स दित्तियां, सोहना वातावरण दित्ता, ते जिस तों खिच के ओ उस वेले फिर कहो भी अपने मेरे परिवार दा कोई पॉलिटिकल पिछोकड़ ना सी ना हुण भी है आ। ये एक तरह का कम ते भरोसे वाली गल सी कि जे इस तों अगे भी आपां किते गए तां ओ कम नू देख के आपां नू आवाज पई, मैनू लगदा है क्योंकि मेरा कोई होर रिलेशन नहीं सी किते। और थोड़ा इको ही नारा रहा, फर्स्ट डिजर्व देन डिजायर। बिल्कुल जी, डिजायर तो वीर जी हुण भी मैं ना डिजायर नहीं, मैनू किसी भी चीज का इस तरह नहीं लगता गा कि मैं ओ बन जा मैं आ बन जा, ना नहीं कभी नहीं तो सोचा नहीं, कि आ अपने बन दे ते पर्सनल ओ बन दे। संस्था वास्ते तो उसी पर्सनल तो कुछ भी नहीं संस्था चाहिए वास्ते तो आई कदे। एम सो विट्टी जी, मैनू तो मतलब जे मैनू ए लग जे कि भी इत्थे आ चीज लई कोई यूनिवर्सिटी दी अड़चन है, कोई लॉ दी हिच है, कोई कोई किते किसे कोर्स नू चलाउन दे विच दिक्कत आ रही है, तां तुसी नहीं मनना कि मैं यूनिवर्सिटी ग्रांट्स कमीशन रात नू 2:30 बजे तुरदी सी और अगर उत्थे पहुंच जांदी सी 7 बजे तो पहला ब्रेकफास्ट, उत्थे जाके उन्हां दी कंटीन दे बाहर एक छाबड़ी जी बनी हुंदी सी, उत्थे चाह पींदी, उत्थों ब्रेड पीस एक खांदी तां कि समां ना वेस्ट होवे। और यूनिवर्सिटी ग्रांट्स कमीशन दे मैं इन्ने चक्कर लगाए आ ते इन्ना उन्हां तों असी उस समय दे विच पैसा लैके आंदा, मैनू ये लगदा सी कि जिन्ना मेरी मैनेजमेंट खर्चे मेरे हक बनदा है कि मैं बेस्ट ऑफ दी बेस्ट कोर्सेज और कोई फाइनेंसेस है जिहड़े बाहरों लैके आवां, ते शाम नू आ जांदी ते अगले दिन फिर सवेरे असी 9 बजे पूरी टीम समेत जो भी सुपरिटेंडेंट मेरे टीचर जे कोई मेरे नाल जांदे तां अगले दिन 9:30 बजे असी लाजमी कॉलेज हुंदे, 9:30 लेट लेट सी। और तुसीं पंजाब स्कूल एजुकेशन बोर्ड च गए, उस तो बाद उत्थे बड़े सुधार किए, बड़ा उत्थे गड़बड़ सी उन्होंने दिनों दे विच। फिर तुसी पब्लिक सर्विस कमीशन च गए, और असी मैडम लोग कहिंदे हुंदे सी वी हुण एक दिन आएगा कि मैडम यूनिवर्सिटी दे VC बनणगे, पर तुहाडा जिहड़ा रूह है वो अपने कॉलेज च सी, तुहानू हमेशा ऐं जी करदा सी वी कदों मैं अपने कॉलेज च जावां। हाँ जी बिल्कुल, मैनू देखो मैनू ये चेयरमैन वाली पोस्ट ऑफर हुई ते
जद मैं गई उथे ते मैं मोहनवीर जी बड़ा घबराई। मैनू लगा भी इन्ना वड्डा बोर्ड है, ए ता कम बड़ा खराब होना है। मैं कमरे दे विच भज्जी फिरा के मैं किथों कम शुरू करा। कदी सोचा सीएम साहब नू कह दा मेरे तो नहीं होना, पर चांस तुहाडे वर्गे एक मेरे मित्र सन वाला डॉक्टर वालिया ओ आए ते मैं उन्हां नू अपनी भावना दा जिक्र कर बैठी ते उन्हां कहिंदे मेरे वल देख जे तू नहीं कर सकती तो इन कोई भी नहीं कर सकता। ठीक है ते पता नहीं उन्होंने शब्दों तो इन्ना ज्यादा मेनू हिम्मत मिली। ते मेरे फादर का फोन आया, ही सैड जिन्निया पोस्टा हुंदिया ने उन्ने काम करने वाले हाथ हुंदे ने। अपनी ऑनेस्टी नू अपनी कमजोरी नहीं बन देना, इनू ताकत बनाना। सो दिन दे ओ जिहड़े शब्द सी उन्हां दे सिर ते एक तरह का कहो भी मेनू ताकत मिली। ते उस तो बाद मैं गवर्नमेंट दे विच भी वड्डे वड्डे ऑफिसर्स दे नाल कदी इस गल्लों नहीं डरी कि ये बंदा चीफ सैकटरी है, ये प्रिंसिपल सैकटरी है। मैनू यूं लगदा सी कि जिहड़ी गल ठीक है ठीक है, ये बोर्ड दे विच मैं ये गल करनी है, ये लागू करनी है। जे पेपर बैंक च रखन वाला मैं लगा भी एक बार लीक हो गया, एक बड़ा वड्डा हमला सी उस वेले बोर्ड ते बाहरले बंदियां वालों। ता अगली बार बैंक च रखना सी ता सारे इंपलॉइज ये कहन लगे कि मैडम देख लो सीबीएसई ता छोटा छोटे थोड़े बच्चे हुंदे आ ता मैनेजेबल है, उन्हां कोल पैसा है। मैं उन्होंने कहा तुसी ये सोचो भी जे वड्डा कार्ज हो गया ता तुहाडे सिर दे मत्थे दा ताज बनना, ये करना है। ते हौली हौली सहयोग मिलना शुरू हो गया, सिलेबस रिव्यू किया ता जिहड़ा कंप्यूटराइजेशन दे थ्रू एडमिशन शुरू हुई ना जी, ओहदा मैनू याद है भी पन्नू साहब ने मैनू ये कहा बोर्ड दे विच कि तुसी प्रपोजल ता ले आए हो एडमिशन ऑनलाइन एडमिशन कंप्यूटर राई करन दी, ते एदा तुसी मैनू ये दसो भी किते चिट्टा हाथी ना होवे। मेरे अंदर जो हुंदा सी मैं बड़ी बोल्डली मैं क्या भी डीजीएससी सी उस वेले मेरे सीनियर भी सन पीएयू दे विच, मैं क्या पन्नू साहब तजिंदर नू आदत नहीं है वखावे वाले काम करन दी, एक करांगे ते कामयाब होवांगे। ही वाज वेरी हैप्पी ही दे अलाउड मी। ते उहदे नाल होणा जिहड़े सारे सर्टिफिकेट ऑनलाइन होने ने, सारा डेटा डिजिटाइज कीता। बहुत लंबे समय तो 70 तो शुरू होया होया सी बोर्ड, सारा असी डेटा डिजिटाइज कर रहे सी। ते मैनू पता सी कि आने वाले समय दे विच सारा है फिर चीजा ऑनलाइन होनी है। ते सब तो वड्डी खूबसूरती ये सी कि जिवें इत्थे सहयोग दे नाल असी काम कीता। बोर्ड दे एक बंदे ने एकेडमिक हैड ने मैनू आके कहा भी मैडम मैं सारी उम्र पेन नहीं सी चुक्या, तुसी पता नहीं की कीता है भी साडा ना हुण काम करनो हटन ते दिल नहीं करदा। सारे किसी व्यक्ति दे हाथ च नहीं हुंदा कि वह सारा कुछ सुधार दे, पर 25% जिहड़ा असी अपना हिस्सा पाया है उन्नू कई अच्छे लोग याद भी करदे ने। ते इन्ना की एक इंसान दे हिस्से हुंदा कि थोड़ियां थोड़ियां चीजा जिथे चले अपनियां पैड़ां छड्डदा जावे। ते इमानदारी दे नाल काम कीता बोर्ड दे विचो, जो घर दे विच मेरे अज जो कुछ सी जदों मैं बोर्ड गई सी एक भी चीज दे विच वाधा एक एक दी फॉर्म दे विच भी ना मेरे घर दे विच ना मेरे बच्चियां नू किसी सहयोग दे रूप दे विच। बहुत अच्छा। जो भी अब्बा कीता समाज लई ते देश दे बच्चियां ते स्टेट दे बच्चियां वास्ते कीता। और उदों दा एक ली दे उत्ते बोर्ड चढ़िया होया अज भी उवें चल रहा और सक्सैसफुली चल रहा है। सर्टिफिकेटा के उत्ते बच्चों की फोटो आ रही है, ये नहीं कोई सर्टिफिकेट को होर बच्चा यूज कर लूगा। ये किनिया किनिया मतलब निग्गर जी चीज़ा जड़िया तुम कर आए हो एवें रहनगियां। इस तो अगे है मैं जानना चाहवागा कि अपने इलाके दे विच जड़िया लड़कियां दी एजुकेशन है वो तो की लग्या भी की चुनौतियां सी जड़ियां तुसीं मतलब विनओवर कीतियां और उन्हें सुधार कीता, की चुनौती लगी तुहानूं साडे एरिए दे विच? सब तो वड्डी चुनौती तां इह सी सुंगड़ी हुई औरत दी, डरी हुई औरत, डरिया होया बच्चा, चंगा भला उच्चा लंबा, सब तो सुनक्खी मैनूं लगदा भी मालवे दी कुड़ी है। पर ओह इन्नी डरी ते हम भी हुई मैनू लग रही सी
ਕਿ ਮੈਨੂੰ ਲੱਗਦਾ ਸੀ ਬੱਚਿਆਂ 'ਚ ਚਾਓ ਪੈਦਾ ਕਰੋ ਜੀਣ ਦਾ। ਜਿਹੜੇ ਵਿਮਨ ਦੇ ਇੰਨੇ ਵਰਚੂਸ ਨੇ ਜੋ ਜੋ ਉਹਦੇ 'ਚ ਸਦਗੁਣ ਨੇ, ਉਹ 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 ਭਰੀਏ ਤੇ ਇਹਨੂੰ ਸਿੱਧੀ ਖੜੀ ਕਰਨਾ ਸਿਖਾਈਏ, ਸਿੱਧੀ ਤੁਰਨਾ ਸਿਖਾਈਏ, ਇਹਦੇ ਗੁਣਾਂ ਨੂੰ ਉਜਾਗਰ ਕਰੀਏ। ਸਭ ਤੋਂ ਵੱਡੀ ਇਹ ਸੀ। ਫਿਰ ਇਹ ਸੀ ਕਿ ਬੱਚਾ ਆਰਟਸ ਹੀ ਪੜ੍ਹਨਾ ਚਾਹੁੰਦਾ, ਉਹਨੂੰ ਐਕਸਪੋਜਰ ਹੀ ਨਹੀਂ ਸੀ ਹੈਗਾ ਕਿ ਮੈਂ ਹੋਰ ਕੀ ਇਹ ਵੀ ਨਹੀਂ ਸੀ ਕਿ ਕੁਛ ਬੱਚੇ ਮਾਂ ਬਾਪ ਬਹੁਤ ਜਾਗਰਤ ਸਨ, ਪਰ ਬਹੁਤੇ ਪੇਰੈਂਟਸ ਨੂੰ ਇਹ ਜਾਗਰਤੀ ਨਹੀਂ ਸੀ ਕਿ ਇਹ ਇਹ ਸਬਜੈਕਟ ਵੀ ਹੋ ਸਕਦੇ, ਤੇ ਜਿਨ੍ਹਾਂ ਲਈ ਹੋ ਸਕਦੇ ਸੀ ਉਹਨਾਂ ਨੂੰ ਮਾਂ ਬਾਪ ਬਾਹਰ ਨਹੀਂ ਸੀ ਭੇਜਣਾ ਚਾਹੁੰਦੇ। ਤੀਸਰੀ ਬਹੁਤ ਵੱਡੀ ਚੁਣੌਤੀ ਆ ਰਹੀ ਸੀ ਵੀ ਸਮਾਜ ਚੇਂਜ ਹੋ ਰਿਹਾ ਸੀ, ਬੱਚੇ ਬੋਏਫ੍ਰੈਂਡ ਗਰਲ ਫ੍ਰੈਂਡ ਦਾ ਰੁਝੇਵਾਂ ਸ਼ੁਰੂ ਹੋ ਚੁੱਕਿਆ ਸੀ। ਉੱਥੇ ਬੱਚੀਆਂ ਨੂੰ ਨਾ ਡਰਾ ਕੇ ਉਹਨਾਂ ਤੇ ਇੱਕ ਬਹੁਤ ਵੱਡਾ ਪ੍ਰੈਸ਼ਰ ਸਮਾਜ ਦਾ, ਨਮੋਸ਼ੀ ਦਾ ਨਾ ਕ੍ਰੀਏਟ ਕਰਕੇ ਅਸੀਂ ਇੰਨੀਆਂ ਕੁੜੀਆਂ ਨੂੰ ਰੋਜ਼ਮਰਾ ਦੀ ਜ਼ਿੰਦਗੀ ਚ ਉਹਨਾਂ ਸਮੱਸਿਆਵਾਂ ਦੇ ਵਿੱਚੋਂ ਕੱਢਿਆ, ਜਿਹੜੀ ਮੈਂ ਆਪਣੇ ਆਪ ਚ ਸਭ ਤੋਂ ਵੱਡੀ ਜਿੱਤ ਕਹਿੰਦੀ ਹਾਂ। ਕਿ ਕਈ ਵਾਰੀ ਕਿਸੇ ਬੱਚੇ ਦਾ ਫੋਨ ਆਉਂਦਾ, ਮੈਡਮ ਮੈਂ ਫੋਰਨ ਬੈਠੀ ਹਾਂ, ਮੈਂ ਯਾਦ ਕਰਦੀ ਹਾਂ, ਜੇ ਤੁਸੀਂ ਉਸ ਵੇਲੇ ਮੇਰੇ ਘਰਦਿਆਂ ਤੋਂ ਆਹ ਕਰਾ ਦਿੰਦੇ, ਇੱਦਾਂ ਕਰਾ ਦਿੰਦੇ। ਸੋ ਅਸੀਂ ਉਹਨਾਂ ਨੂੰ ਜਿੰਦਾ ਰੱਖਿਆ। ਤੇ ਮੈਂ ਇੱਕ ਛੋਟੀ ਜਿਹੀ ਗੱਲ ਦਾ ਜ਼ਿਕਰ ਕਰਨਾ ਚਾਹਾਂਗੀ। ਇੱਕ 11ਵੀਂ ਦਾ ਬੱਚਾ ਸੀ, ਇੱਕ ਦਿਨ ਲਿਬੜਿਆ ਹੋਇਆ ਨਹਿਰ 'ਚ ਡਿੱਗਿਆ ਹੋਇਆ ਆਇਆ, ਉਹਦਾ ਦੋਸਤ ਡੁੱਬ ਗਿਆ ਸੀ ਨਹਿਰ ਦੇ ਵਿੱਚ। ਅੱਛਾ। ਤਾਂ ਉਹ ਜਦ ਹੁਣ ਘਰਦਿਆਂ ਦੀ ਜੋ ਹਾਲਾਤ ਹੋਣੀ ਸੀ, ਪਰ ਅਸੀਂ ਉਹਨਾਂ ਨੂੰ ਇਹ ਸਮਝਾਉਣ ਚ ਕਾਮਯਾਬ ਹੋ ਗਏ ਕਿ ਇਹ ਬਹੁਤ ਛੋਟਾ ਤੇ ਮਲੂਕ ਹੈ, ਇਹਦੀ ਕਦੀ ਵੀ ਕੋਈ ਮਨਸ਼ਾ ਨਹੀਂ। ਇਹ ਤਾਂ ਮਿਲਣ ਗਿਆ ਹੋਣਾ ਕਿਸੇ ਬੱਚੇ ਨੂੰ, ਇਹਦੀ ਕਦੀ ਵੀ ਇਹ ਮਨਸ਼ਾ ਨਹੀਂ ਰਹੀ ਹੋਣੀ ਕਿ ਉਹ ਡੁੱਬ ਕੇ ਮਰ ਜੇ। ਤੇ ਅਸੀਂ ਉਸ ਬੱਚੇ ਦੀ ਜ਼ਿੰਦਗੀ, ਉਹ ਬੱਚਾ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਹੈ ਇਸ ਵੇਲੇ, ਤੇ ਨੋ ਡਾਊਟ ਕਈ ਵਾਰੀ ਇਸ ਤਰ੍ਹਾਂ ਉਸ ਵੇਲੇ ਯੂਨੀਵਰਸਿਟੀ ਇੱਥੇ ਆਪਣੇ ਆਕਸਫੋਰਡ ਦੀ ਪ੍ਰੋ ਵਾਈਸ ਚਾਂਸਲਰ ਆਈ ਹੋਈ ਸੀ, ਉੱਤੇ ਸੈਮੀਨਾਰ ਦੇ ਰਹੀ ਸੀ ਜਦੋਂ ਬੱਚੇ ਦੀ ਇਸ ਤਰ੍ਹਾਂ ਦੀ ਘਟਨਾ ਹੋਈ। ਤੇ ਮੈਂ ਆਪਣੇ ਬੱਚਿਆਂ ਨੂੰ ਮਾਵਾਂ ਨਾਲੋਂ ਦਾਦੀਆਂ ਨਾਲੋਂ ਵੱਧ ਇੱਕ ਇੱਕ ਕਮਰੇ 'ਚ ਉਹਨਾਂ ਨੂੰ ਬਿਠਾ ਕੇ ਰੱਖਿਆ। ਇਹ ਨਹੀਂ ਕਿ ਉਹਨਾਂ ਨੂੰ ਫਿਰ ਖੜੇ ਕੀਤਾ ਜ਼ਿੰਦਗੀ ਦੇ ਵਿੱਚ ਕਿ ਜੇ ਕੋਈ ਦੁਰਘਟਨਾ ਹੋ ਗਈ ਹੈ ਤੇ ਫਿਰ ਵੀ ਜੀਣਾ ਹੈ। ਬਹੁਤ ਅੱਛਾ, ਬਹੁਤ ਅੱਛਾ। ਹਾਂਜੀ। ਔਰ ਬੱਚੀਆਂ ਨੇ, ਹਜ਼ਾਰਾਂ ਬੱਚੀਆਂ ਦਾ ਤੁਸੀਂ ਇੱਕ ਮਾਂ ਦਾ ਰੋਲ ਅਦਾ ਕੀਤਾ, ਔਰ ਜਿਹੜੀ ਗੱਲ ਉਹ ਆਪਣੇ ਪੇਰੈਂਟਸ ਨੂੰ ਨਹੀਂ ਦੱਸ ਸਕਦੀਆਂ ਸੀ ਉਹਨਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਕੋਲ ਹੁਣ ਸਮਾਂ ਮੈਡਮ ਕੋਈ 6 ਮਿੰਟ ਦਾ ਬਾਕੀ ਹੈ। ਮੈਂ ਚਾਹਾਂਗਾ ਕਿ ਕਾਲਜ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰੀਏ ਵੀ ਕਿੱਥੋਂ ਤੱਕ ਪਹੁੰਚਿਆ ਤੁਸੀਂ ਅਕਾਦਮਿਕ, ਸੱਭਿਆਚਾਰਕ ਅਤੇ ਖੇਡਾਂ ਸੰਬੰਧੀ। ਇਹ ਤਿੰਨਾਂ ਖੇਤਰਾਂ 'ਚ ਇਸ ਕਾਲਜ ਨੇ ਚੰਗੀਆਂ ਪੈੜਾਂ ਪਾਈਆਂ। ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਕੋਲ ਬਹੁਤ ਅੱਛੇ ਮੈਡਮ ਸੰਧੂ ਹੋਇਆ ਕਰਦੇ ਸੀ, ਬੜੀ ਚੈਂਪੀਅਨ ਸੀ ਲੇਡੀ ਵਾਲੀਬਾਲ ਦੀ। ਤੇ ਜਦ ਮੈਂ ਆਈ ਤੇ ਮੈਂ ਕਿਹਾ ਜੀ ਅੱਜ ਆਪਾਂ ਹੁਣ ਐਨੂਅਲ ਮੀਟ ਕਰਾਂਗੇ ਤੇ ਤੁਸੀਂ ਰਿਪੋਰਟ ਪੜ੍ਹਨਾ। ਉਹਨਾਂ ਨੇ ਕਿਹਾ ਕਿ ਮੈਂ ਰਿਪੋਰਟ, ਮੈਂ ਕੀ ਪੜ੍ਹਨਾ, ਹੈ ਹੀ ਕੁਛ ਨੀ। ਮੈਂ ਕਿਹਾ ਤੁਸੀਂ ਕਿਉਂ, ਮੈਂ 2 ਬਾਲ ਲਿਆਂਦੇ, 2 ਨੈੱਟ ਲਿਆਂਦੇ, ਬੱਚਿਆਂ ਨੂੰ ਤੁਰਨਾ ਸਿਖਾਇਆ। ਕਹਿੰਦੇ ਇਹਨਾਂ ਨੂੰ ਤੁਰਨਾ ਨੀ ਆਉਂਦਾ। ਮੈਂ ਕਿਹਾ ਮੈਂ ਇਹਨਾਂ ਨੂੰ ਉੱਡਣਾ ਸਿਖਾਵਾਂਗੀ। ਉਹਨੂੰ ਦੇਖਦੇ ਬੱਚੇ ਬਹੁਤ ਅੱਛੇ, ਗੱਤਕੇ ਦੀਆਂ ਟੀਮਾਂ, ਕਬੱਡੀ ਦੀਆਂ ਟੀਮਾਂ, ਵਾਲੀਬਾਲ ਦੀਆਂ ਟੀਮਾਂ, ਯੂਨੀਵਰਸਿਟੀ ਚੋਂ ਪੋਜੀਸ਼ਨ ਹੋਲਡਰ, ਜੋਨਸ ਦੇ ਵਿੱਚੋਂ ਪੋਜੀਸ਼ਨ ਹੋਲਡਰ, ਨਾਰਥ ਇੰਡੀਆ ਦੇ ਪਲੇਅਰਸ। ਆ ਜਿਹੜੀ ਸਾਡੀ ਵਰਲਡ ਦੀ ਕਬੱਡੀ ਟੀਮ ਸੀ ਉਹਦੇ ਵਿੱਚ ਸਾਡੇ ਬੱਚੇ, ਤੇ ਉਹਦੇ ਵਿੱਚ ਉਹਨਾਂ ਨੇ ਗਰਾਊਂਡ ਦੇ ਵਿੱਚੋਂ ਉਤਸ਼ਾਹ ਸਿੱਖਿਆ, ਜੀਣਾ ਸਿੱਖਿਆ। ਇਸੇ ਤਰ੍ਹਾਂ ਕਲਚਰਲ ਐਕਟੀਵਿਟੀਜ਼ ਦੇ ਵਿੱਚੋਂ ਇੰਟਰ ਜੋਨ ਨੈਸ਼ਨਲ ਤੱਕ ਬੱਚਿਆਂ ਨੇ ਪਾਰਟੀਸੀਪੇਟ ਕੀਤਾ। ਪਹਿਲਾਂ ਵੀ ਅੱਛਾ ਸੀ ਸਾਡਾ ਕਲਚਰ ਦਾ, ਪਹਿਲਾਂ ਵੀ ਅੱਛਾ ਸੀ ਕਿਉਂਕਿ ਸਾਡੇ ਮਾਲਵਾ ਰੀਜਨ ਦੇ ਵਿੱਚ ਕਲਚਰ ਹੈ, ਟ੍ਰੈਡੀਸ਼ਨ ਹੈ, ਤੇ ਉਹਨੂੰ ਅਸੀਂ ਹੋਰ ਬੱਚਿਆਂ ਚ ਕੋਨਫੀਡੈਂਸ ਇਨਕਲਕੇਟ ਕਰਕੇ ਉਹਨਾਂ ਦੀਆਂ ਜਿਸ ਤਰ੍ਹਾਂ ਯੂਟਿਊਬਸ, ਉਹਨਾਂ ਨੂੰ ਫਿਰ ਜੇ ਉਹ ਚਲੇ ਵੀ ਗਏ ਆ ਕਾਲਜ ਚੋਂ ਤੇ ਉਹਨਾਂ ਦੀ ਬਾਂਹ ਫੜ ਕੇ ਰੱਖਣਾ। ਕਈ ਅੱਛੇ, ਬਹੁਤ ਅੱਛੀਆਂ ਕੁੜੀਆਂ ਸਿੰਗਰ ਵੀ ਬਣੀਆਂ ਨੇ, ਹੈ ਇੱਥੇ ਹੀ ਗੱਲ ਖਤਮ ਨਹੀਂ ਹੋ ਗਈ। ਬਹੁਤ ਅੱਛੀਆਂ ਕੁੜੀਆਂ ਅਸੀਂ ਰਾਈਟਰਸ ਪੈਦਾ ਕੀਤੀਆਂ, ਜਿਹੜੀ ਇੱਕ ਅਸੀਂ ਫੜ ਲੈਂਦੇ ਸੀ ਫਿਰ ਉਹਨੂੰ ਮੈਂ ਰੋਜ਼ ਆਪਣੇ ਆਫਿਸ ਦੇ ਵਿੱਚ ਬੁਲਾਇਆ ਕਰਦੀ ਸੀ ਵੀ ਚੱਲ ਅੱਜ ਕੀ ਲਿਖਿਆ ਸੁਣਾ। ਸੋ ਉਹ ਪਾਠ ਸੀ ਜਿਹੜਾ ਡਿਬੇਟ ਡੈਕਲੇਮੇਸ਼ਨ ਦੀਆਂ, ਮੈਡਮ ਪੂਨਮ ਜਿਹੜੇ ਪੀਸੀਐਸ ਨੇ ਹੁਣ ਇਸ ਵੇਲੇ ADC ਲੱਗੀ ਹੋਈ ਆ ਲੜਕੀ, ਇਸ ਤਰ੍ਹਾਂ ਬਹੁਤ ਸਾਰੀਆਂ ਕੁੜੀਆਂ, ਇੱਕ ਤਹਿਸੀਲਦਾਰ ਲੱਗੀ ਹੋਈ ਹੈ। ਤਾਂ ਬੱਚੇ ਆ ਜਿਹੜੇ ਇਸ ਤੋਂ ਬਿਨਾਂ ਉਹ ਆਪਣੀ ਬਹੁਤ ਖੂਬਸੂਰਤ ਜ਼ਿੰਦਗੀ ਜੀ ਰਹੀਆਂ ਨੇ। ਅਕੈਡਮਿਕਸ ਦੇ ਵਿੱਚ ਸਰ ਆਪਣੇ ਬੱਚੇ ਆ ਜਿਹੜੇ ਉਹ ਯੂਨੀਵਰਸਿਟੀ ਪੋਜੀਸ਼ਨ ਤਾਂ ਹੋਲਡਰ ਹੈ ਹੀ ਹੈ, ਕਾਫੀ ਨੇ,
मतलब हर साल बच्चे आ जिहड़े ओह मैरिट दे विच आउंदे ने, मैरिट दे पोजीशन होल्डर ने, गोल्ड मैडलिस्ट ने, सिल्वर मैडलिस्ट ने, इस तरह कॉलेज कलर्स बच्चियां ने जितते ने। ते सब तो खूबसूरत डिसिप्लिन सीखा है, रेगुलरिटी सीखी है, लाइफ दे विच संजम सीखा है। बहुत सो यही चीजा जिहड़ियां साडी प्राप्ति है सब तो वड्डी। और सब तो वड्डा ਤੁਸੀਂ ਬੱਚਿਆਂ ਦੇ ਦਿਲ ਚੋਂ ਡਰ ਦੀ ਭਾਵਨਾ ਦੂਰ ਕੀਤੀ ਹੈ। ਮੈਂ ਕਹਿੰਦਾ ਸਭ ਤੋਂ ਵੱਡੀ ਵੱਡੀ ਅਚੀਵਮੈਂਟ ਇਹ ਹੈ ਜੀ। ਅਸੀਂ ਉਹ ਮੈਂ ਜਿੱਥੇ ਜਾਂਦੀ ਮੈਂ ਕਹਿੰਦੀ ਤੁਰਨਾ ਤੁਰਨਾ ਸਿਖਾਓ ਇਹਨਾਂ ਨੂੰ, ਗਰਦਨ ਕਹੋ ਉੱਚੀ ਕਰੋ, ਸਟ੍ਰੇਟ ਤੁਰੋ। ਬਹੁਤ ਅੱਛਾ, ਬਹੁਤ ਅੱਛਾ ਮੈਡਮ, ਗੱਲਾਂ ਕਰਨ ਵਾਲੀਆਂ ਬਹੁਤ ਹਨ ਤੇ ਸਾਡੇ ਕੋਲ ਸਮਾਂ ਸਿਰਫ 3 ਮਿੰਟ ਦਾ ਬਾਕੀ ਹੈ। ਤੁਸੀਂ ਹੁਣ ਤੁਹਾਡੇ ਬੱਚੀਆਂ ਦੂਰ ਦੂਰ ਤੱਕ ਬਹੁਤ ਦੇਸ਼ਾਂ ਦੇ ਵਿੱਚ ਤੁਹਾਡੀ ਆਵਾਜ਼ ਸੁਣ ਰਹੀਆਂ ਹੋਣਗੀਆਂ, ਤੁਸੀਂ ਉਹਨਾਂ ਨੂੰ ਆਸ਼ੀਰਵਾਦ ਦਿਓ, ਉਹਨਾਂ ਨੂੰ ਕੋਈ ਸੁਨੇਹਾ ਦਿਓ। ਜਿਹੜੀਆਂ ਬੱਚੀਆਂ ਤੁਹਾਡੇ ਕੋਲ ਪੜ੍ਹ ਰਹੀਆਂ ਹਨ ਉਹਨਾਂ ਨੂੰ ਸੁਨੇਹਾ ਦਿਓ, ਜਿਹੜੀਆਂ ਟੀਚਰਸ ਪੜ੍ਹਾ ਰਹੀਆਂ ਹਨ ਉਹਨਾਂ ਨੂੰ ਸੁਨੇਹਾ ਦਿਓ ਜੀ। ਦੇਸ਼ ਵਿਦੇਸ਼ ਦੂਰ ਦੁਰਾਡੇ ਵੱਸਦੇ ਤੇ ਮੇਰੇ ਦਿਲ 'ਚ ਵੱਸਦੇ ਮੇਰੇ ਬੱਚਿਓ, ਮੈਂ ਸਮਝਦੀ ਹਾਂ ਕਿ ਬੰਦੇ ਨੂੰ ਆਪਣੀਆਂ ਤਲੀਆਂ ਦੀ ਸ਼ਾਨ ਤੋਂ ਬਿਨਾਂ ਕੋਈ ਸਹਾਰਾ ਨਹੀਂ ਹੁੰਦਾ। ਤੇ ਔਰਤ ਹੈ ਜਿਹੜੀ ਉਹ ਇੰਨੀ ਤਾਕਤਵਰ ਹੈ ਕਿ ਜੇ ਉਹ ਚਾਹੇ ਤਾਂ ਆਦਮੀ ਤੇ ਰਾਜ ਕਰੇ। ਔਰ ਤੁਸੀਂ ਤੁਸੀਂ ਕਰ ਸਕਦੇ ਯੋਗ ਵੀ ਹੋ, ਪਰ ਇਸ ਕੰਪੀਟੀਸ਼ਨ 'ਚ ਨਹੀਂ ਪੈਣਾ। ਤੁਸੀਂ ਇੱਕ ਹਿਊਮਨ ਬੀਂਗ ਹੋ, ਹਿਊਮਨ ਬੀਂਗ ਦੇ ਤੌਰ ਤੇ ਆਦਮੀ ਨੂੰ ਟ੍ਰੀਟ ਕਰਨਾ ਹੈ, ਮਰਦ ਦੇ ਬਰਾਬਰ ਚੱਲਣ ਦੀ ਭਾਵਨਾ ਨੂੰ ਪਿੱਛੇ ਛੱਡ ਕੇ ਇਹ ਦੇਖਣਾ ਹੈ ਕਿ ਔਰਤ ਦੇ ਜਿਹੜੇ ਵਰਚੂਜ ਨੇ ਉਹਨਾਂ ਨੂੰ ਬੁਲੰਦੀ ਤੇ ਕਿਸ ਤਰ੍ਹਾਂ ਲੈ ਕੇ ਜਾਣਾ, ਤੇ ਆਪਣੇ ਆਪ ਨੂੰ ਸ਼ਾਂ ਦੇਣ ਵਾਲਾ ਬੋਰਡ ਬਣਾਉਣਾ ਹੈ, ਨਾ ਕਿ ਸ਼ਾਂ ਹੇਠ ਬਹਿਣਾ ਸਿੱਖਣਾ ਹੈ। ਕੰਫਰਟ ਜ਼ੋਨ ਚੋਂ ਬਾਹਰ ਆ ਕੇ ਬੈਸਟ ਹਿਊਮਨ ਬੀਂਗ ਬਣਨਾ ਹੈ, ਆਪਣੀ ਤਲੀਆਂ ਦੀ ਸ਼ਾਨ ਨੂੰ ਵਡੇਰਿਆਂ ਕਰਨਾ ਬੱਚੇ। ਬਹੁਤ ਅੱਛਾ, ਬਹੁਤ ਅੱਛਾ ਮੈਡਮ ਧਾਲੀਵਾਲ। ਅੱਜ ਵਾਕਈ ਸਾਡਾ ਰੇਡੀਓ ਚੰਨ ਪਰਦੇਸੀ ਦਾ ਅਦਾਰਾ ਤੁਹਾਡਾ ਬਹੁਤ ਧੰਨਵਾਦੀ ਹੈ ਕਿ ਤੁਸੀਂ ਇੰਨੀ ਵੱਡੀ ਗਿਣਤੀ 'ਚ ਬੱਚਿਆਂ ਦਾ ਹੌਸਲਾ ਵਧਾਇਆ, ਉਹਨਾਂ ਨੂੰ ਹਰ ਖੇਤਰ ਦੇ ਵਿੱਚ ਅੱਗੇ ਲਿਆਂਦਾ, ਔਰ ਇੱਕ ਨਿੱਘਰ ਸਮਾਜ ਬਣਾਉਣ ਲਈ ਬਹੁਤ ਵੱਡਾ ਯੋਗਦਾਨ ਪਾਇਆ। ਤੁਹਾਡਾ ਬਹੁਤ ਧੰਨਵਾਦ। ਅਤੇ ਤੁਸੀਂ ਸਿਰਫ 1 ਮਿੰਟ ਰੇਡੀਓ ਚੰਨ ਪਰਦੇਸੀ ਲਈ ਕੁਝ ਕਹਿਣਾ ਚਾਹੋ ਤੇ ਫਿਰ ਸਮਾਪਤੀ ਹੋਏਗੀ। ਮੈਂ ਰੇਡੀਓ ਚੰਨ ਪਰਦੇਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਔਨ ਏਅਰ ਕੀਤਾ, ਔਰ ਮੇਰੇ ਬੱਚਿਆਂ ਤੇ ਹੋਰ ਉਹਨਾਂ ਵਰਗੇ ਬੱਚਿਆਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਦਿੱਤਾ। ਚੰਨ ਪਰਦੇਸੀ ਰੇਡੀਓ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਇਹ ਮੇਰੀ ਅਰਦਾਸ ਹੈ ਜੀ। ਸ਼ੁਕਰੀਆ, ਧੰਨਵਾਦ, ਧੰਨਵਾਦ ਜੀ। ਹਾਂਜੀ ਸਰੋਤਿਓ, ਇਹ ਸਨ ਮੈਡਮ ਤਜਿੰਦਰ ਕੌਰ ਧਾਲੀਵਾਲ, ਜਿਨ੍ਹਾਂ ਨੇ ਆਪਣੀਆਂ ਪ੍ਰਾਪਤੀਆਂ ਅਤੇ ਬੱਚਿਆਂ ਦੀਆਂ ਪ੍ਰਾਪਤੀਆਂ ਬਾਰੇ ਬੜੇ ਹੀ ਵਿਸਥਾਰ ਨਾਲ, ਬੜੇ ਹੀ ਖੂਬਸੂਰਤ ਸ਼ਬਦਾਂ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ। ਫਿਰ ਕਦੀ ਮੌਕਾ ਮਿਲਿਆ ਤਾਂ ਮੈਡਮ ਨੂੰ ਫਿਰ ਯਾਦ ਕਰਾਂਗੇ। ਅਤੇ ਸਮੇਂ ਦੀ ਸਮਾਪਤੀ ਹੈ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਢੇਰ ਸਾਰਾ ਪਿਆਰ, ਅਦਾਬ, ਨਮਸਕਾਰ, ਅਤੇ ਤੁਸੀਂ ਸਾਰੇ ਹੀ ਖੁਸ਼ ਰਹੋ, ਆਬਾਦ ਰਹੋ ਜੀ।